PC24 ਆਰ ਟੀਵੀ ਦੇ ਅੱਜ ਦੇ ਸ਼ੋਅ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ ਹੀ ਵਧੀਆ ਦਿਨ ਲੱਗਿਆ ਜੀ ਅੱਜ। ਦਿਨ ਵੀ ਵਧੀਆ, ਹਾਲਾਤ ਵੀ ਵਧੀਆ, ਖਬਰਾਂ ਵੀ ਅਜੀਬੋ-ਗਰੀਬ ਆ ਰਹੀਆਂ। ਹੁਣ ਜਿਹੜੀ ਪਿੱਛੇ ਜੇ ਅਸੀਂ ਗੱਲ ਕੀਤੀ ਸੀ ਕਿ ਆਫਿਸ ਆਫ ਸੁਪਰਿੰਟੈਂਡੈਂਟ ਆਫ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਲੌਂਗਰ ਐਮੋਰਟਾਈਜੇਸ਼ਨ ਤੇ ਨਜ਼ਰ ਰੱਖ ਰਿਹਾ, ਹੁਣ ਦੂਸਰੇ ਪਾਸੇ ਬੈਂਕ ਆਫ ਕੈਨੇਡਾ ਦੀ ਵੀ ਅੱਖ ਜਿਹੜੀ ਹੈ ਇਸ ਪਾਸੇ ਹੋ ਗਈ। ਇਹਦੇ ਤੇ ਅਸੀਂ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ। ਤੁਸੀਂ ਬਹੁਤ ਹੀ ਚੰਗੇ ਇਨਸਾਨ ਹੋ, ਖੁਸ਼ੀਆਂ ਮਾਣ ਰਹੇ ਹੋ, ਆਪਣੇ ਆਪ ਨੂੰ ਸੇਫ ਰੱਖ ਰਹੇ ਹੋ। ਸੇਫਟੀ ਸੰਬੰਧੀ ਖਾਸ ਕਰਕੇ ਟਰੱਕਿੰਗ ਸੇਫਟੀ ਸੰਬੰਧੀ ਅਸੀਂ ਹਮੇਸ਼ਾ ਇੱਕ ਨਾਮ ਤੁਹਾਡੇ ਅੱਗੇ ਰੱਖਣਾ ਚਾਹਾਂਗੇ, ਅਕਬਰ ਵਾਰਿਸ ਸਾਹਿਬ ਦਾ, ਜਿਨ੍ਹਾਂ ਦਾ ਫ਼ੋਨ ਨੰਬਰ 4163719849 ਹੈ। ਇਹਨਾਂ ਨੂੰ ਤੁਸੀਂ ਕਾਲ ਕਰ ਲਿਓ। ਈਮੇਲ ਐਡਰੈਸ ਤੁਹਾਡੇ ਸਾਹਮਣੇ ਉਹਨਾਂ ਨੇ ਲਾ ਦਿੱਤਾ ਤੁਹਾਡੇ ਵਾਸਤੇ, info@canadiansafetytrainers.ca। ਕੋਈ ਵੀ ਤੁਹਾਡੀ ਕੰਪਲਾਇੰਸ ਦੇ ਇਸ਼ੂਜ਼ ਹੈਗੇ ਆ, ਗਿਵ ਹਿਮ ਏ ਕਾਲ 4163719849 ਦੇ ਉੱਤੇ। ਜਿਵੇਂ ਕਿ ਅਸੀਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਿ ਬੈਂਕ ਆਫ ਕੈਨੇਡਾ ਹੁਣ OSFI ਤਾਂ ਪਹਿਲਾਂ ਨਜ਼ਰ ਰੱਖ ਹੀ ਰਿਹਾ ਸੀਗਾ, ਕਿਉਂਕਿ ਉਹਨਾਂ ਨੇ ਵੀ ਪਿੱਛੇ ਜਿਹੇ ਇੱਕ ਗੱਲ ਕੱਢੀ ਸੀਗੀ ਕਿ ਉਹ ਕੰਸਰਨ ਹੈਗੇ ਆ ਕਿ ਆ ਜਿਹੜਾ ਐਮੋਰਟਾਈਜੇਸ਼ਨ ਲੌਂਗਰ ਹੈਗੀ ਐਕਸਟੈਂਸ਼ਨ, ਇਟ ਇਜ਼ ਵਿਦ ਲਾਟਸ ਆਫ ਰਿਸਕ, ਨੋਟ ਓਨਲੀ ਫॉर ਦ ਲੈਂਡਰਸ ਬਟ ਫॉर ਦ ਬੋਰੋਅਰਸ ਐਜ਼ ਵੈਲ। ਕਿ ਜਦੋਂ ਉਹਨਾਂ ਦਾ ਇਹ ਜਿਹੜਾ ਹਨੀਮੂਨ ਖਤਮ ਹੋਣਾ ਹੈ ਮੌਰਗੇਜ ਦਾ ਐਕਸਟੈਂਸ਼ਨ ਵਾਲਾ, ਉਦੋਂ ਉਹਨਾਂ ਨੂੰ ਇੱਕ ਝਟਕਾ ਪੈ ਸਕਦਾ। ਮੈਂ ਤੁਹਾਨੂੰ ਯਾਦ ਥੋੜ੍ਹਾ ਜਿਹਾ ਕਰਾਉਣਾ ਚਾਹੂੰਗਾ ਕਿ ਉਹਨਾਂ ਨੇ ਇਹ ਕਿਹਾ ਸੀਗਾ ਕਿ ਜਿਹੜੀ ਸਟ੍ਰੈਟਜੀ ਹੈ ਐਮੋਰਟਾਈਜੇਸ਼ਨ ਐਕਸਟੈਂਡ ਕਰਨ ਦੀ, ਦਿਸ ਕੈਨ ਬੀ ਇਟ ਕੈਨ ਬੀ ਅਟਰੈਕਟਿਵ, ਇਟ ਇਜ਼ ਅਟਰੈਕਟਿਵ ਬਾਏ ਦਾ ਵੇ, ਕਿਉਂਕਿ ਇਟ ਕੀਪਸ ਦ ਪੇਮੈਂਟਸ ਡਾਊਨ, but it is also not without risk since it keeps borrower in debt longer and leads to higher interest payment. Amortization determine ਕਰਦੀ ਹੈ ਕਿ ਤੁਸੀਂ ਕਿੰਨਾ ਇੰਟਰਸਟ ਪੇ ਕਰੋਗੇ। ਹੁਣ ਇਸੇ ਕਰਕੇ ਤੁਸੀਂ ਅਬਜ਼ਰਵ ਕਰਨਾ ਕਦੇ ਕਿ ਜਿਹੜੇ ਸ਼ਾਰਟ ਟਰਮਸ ਨੇ ਉੱਥੇ ਰੇਟ ਜ਼ਿਆਦਾ ਹੁੰਦੇ, ਕਿਉਂਕਿ ਬੈਂਕ ਦੇ ਵੀ ਕੁਝ ਮਾਪਦੰਡ ਫਿਕਸ ਕੀਤੇ ਹੋਏ ਆ, ਭਾਈ ਇੰਨੀ ਅਸੀਂ ਪੈਸੇ ਦੇਣੇ ਆ ਅਤੇ ਉਸ 'ਤੇ ਅਸੀਂ ਇੰਨੀ ਇਨਕਮ ਜਿਹੜੀ ਆ ਅਰਨ ਕਰਨੀ ਹੈ, ਕਿਉਂਕਿ ਉਹ ਵੀ ਆਪਣੇ ਸਟੇਕ ਹੋਲਡਰ ਨੂੰ ਜਵਾਬਦੇਹ ਹੈਗੇ ਆ, ਉਹਨਾਂ ਨੇ ਵੀ ਪ੍ਰੋਫਿਟ ਕਰਨਾ। ਉਹਨਾਂ ਦੇ ਵੀ 3600 ਝਮੇਲੇ ਆ ਜਿਹੜੇ ਕਿ ਸ਼ਾਇਦ ਅਸੀਂ ਉਦੋਂ ਤੱਕ ਨਹੀਂ ਜਾਣ ਸਕਦੇ ਜਦੋਂ ਤੱਕ ਅਸੀਂ ਬੈਂਕ ਦੇ ਟਾਪ ਮੈਨੇਜਮੈਂਟ 'ਚ ਨਹੀਂ ਬੈਠੇ ਹੋ ਸਕਦੇ। ਠੀਕ ਹੈ, ਉਹਨਾਂ ਨੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਦੇ ਨਾਲ ਪਿਛਲੀ ਵਾਰੀ ਕਹਿੰਦੇ ਗੱਲਬਾਤ ਕੀਤੀ ਸੀਗੀ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਪ੍ਰੋਐਕਟਿਵਲੀ ਮੈਨੇਜ ਕਰਨੇ ਅਕਾਊਂਟ, ਐਕਟਿੰਗ ਬਿਫੋਰ ਬੋਰੋਅਰ ਸਟ੍ਰੈਸ ਬਿਕਮਸ ਅਨਮੈਨੇਜੇਬਲ। ਵਿਆਸ ਤੇ ਯਾਦ ਦੇ ਹੀ ਰਹੇ ਹਾਂ ਕਿ ਬੋਰੋਅਰ ਸਟ੍ਰੈਸ ਜਿਹੜਾ ਇਹ ਅਨਮੈਨੇਜੇਬਲ ਬਣ ਜਾਣਾ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਵੀ ਹੈਵ ਬੀਨ ਕਲੀਅਰ ਦੈਟ ਵੀ ਐਪਰੀਸ਼ੀਏਟ ਲੈਂਡਰਸ ਵਰਕਿੰਗ ਵਿਦ ਕਲਾਇੰਟਸ ਟੂ ਹੈਲਪ them stay in their home while ensuring actions taken remain within the institution's risk appetite. ਸਾਡੇ ਕੈਨੇਡੀਅਨ ਬੈਂਕਰ ਐਸੋਸੀਏਸ਼ਨ ਨੇ ਪਿੱਛੇ ਜੇ ਇੱਕ ਨੋਟ ਰਿਲੀਜ਼ ਕੀਤਾ ਸੀ ਜਿਸ ਕਿਹਾ ਸੀਗਾ ਕਿ ਜੀ ਸਾਡੀ ਜਿਹੜੀ ਬੈਂਕਿੰਗ ਇੰਡਸਟਰੀ ਹੈਗੀ ਆ, ਦੇ ਆਰ ਇਨ ਵੈਰੀ ਗੁੱਡ ਸਟੈਂਡਿੰਗ, ਦੇਰ ਇਜ਼ ਨੋ ਰੀਜ਼ਨ ਟੂ ਵਰੀ ਅਬਾਊਟ ਦੈਟ। ਉਹਨਾਂ ਦੀ ਅਸੀਂ ਜਿਹੜੀ ਸਟੇਟਮੈਂਟ ਹੈ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ, ਜਿਸ 'ਚ ਉਹਨਾਂ ਨੇ ਇਹ ਲਿਖਿਆ ਸੀਗਾ, Canada's banks are well capitalized with robust capital ratios, have diversified business models and funding sources, and must meet rigorous liquidity standards set by federal regulators. So recent surveys by Bank of Canada and the International Monetary Fund acknowledge the strong capitalization levels of Canada's banks and the high degree of confidence of market participation in our country's financial system. ਇਹ CBA ਵੱਲੋਂ ਬੈਂਕਰ ਐਸੋਸੀਏਸ਼ਨ ਵੱਲੋਂ ਇਹ ਅਨਾਊਂਸਮੈਂਟ ਕੀਤੀ ਗਈ ਸੀ, ਪਿੱਛੇ ਥੋੜ੍ਹੇ ਦਿਨ ਹੋਏ ਆ। ਅਤੇ ਕਹਿੰਦੇ ਕਿ ਜਿਹੜੇ ਵੱਡੇ 6 ਬੈਂਕ ਹੈ OSFI ਦੇ ਹਿਸਾਬ ਨਾਲ, ਉਹਨਾਂ ਨੇ ਕੰਟੀਨਿਊਡ ਗਰੋਥ ਇਨ ਦ ਲੈਂਥ ਆਫ ਦੇਅਰ ਕਲਾਇੰਟਸ ਐਮੋਰਟਾਈਜੇਸ਼ਨ ਸਕੈਜੂਲ ਦੱਸਦੀ ਹੈ ਕਿ ਲੋਕਾਂ ਦੀਆਂ ਪੇਮੈਂਟਾਂ ਮੈਨੇਜੇਬਲ ਰੱਖਣ ਵਾਸਤੇ ਉਹਨਾਂ ਨੂੰ ਇਹ ਐਕਸਟੈਂਡ ਕੀਤੀਆਂ ਅਤੇ ਉਹ ਨੰਬਰ ਜਿਹੜਾ ਗਰੋ ਕਰ ਰਿਹਾ, ਕਿਉਂਕਿ ਜਿਉਂ-ਜਿਉਂ ਲੋਕਾਂ ਦੇ ਉੱਤੇ
ਇੰਟਰਸਟ ਰੇਟ ਦਾ ਤਸ਼ੱਦਦ ਪੈ ਰਿਹਾ, ਤਿਉਂ ਉਹ ਹੋ ਸਕਦਾ ਸੋਚਦੇ ਹੋਣ ਕਿ ਭਾਈ ਚਾਬੀਆਂ ਸਿੱਟੀਏ ਤੇ ਕਿਧਰੇ ਹੋਰ ਚੱਲੀ। ਠੀਕ ਹੈ, ਇਹ ਬੈਂਕਾਂ ਲਈ ਉਸ ਦਾ ਮਾੜੀ ਖਬਰ ਬਣ ਜੇ। ਇਸ ਲਈ ਬੈਂਕ ਵੀ ਕਹਿੰਦੇ ਚਲ ਕੋਈ ਨਹੀਂ, ਥੋੜ੍ਹਾ ਜਿਹਾ ਹੋਰ ਲੰਬਾ ਖਿੱਚ ਲੈਂਦੇ ਆ, ਉਹ ਇੰਨੀ ਦੇਰ ਬਾਅਦ ਪੇ ਕਰ ਦੇ। ਤੇ ਜਦੋਂ ਇਹ ਦੁਬਾਰਾ ਡਿਫਾਲਟ ਤੇ ਆਉਣੀ ਆ, ਮੰਨ ਲਓ ਕਿਸੇ ਦੀ ਐਮੋਰਟਾਈਜੇਸ਼ਨ ਹੁਣ ਤੇ ਐਕਸਟੈਂਡ ਕਰਕੇ ਇਹਦੀਆਂ ਕਿਸ਼ਤਾਂ ਘਟ ਗਈਆਂ, ਪਰ ਜਦੋਂ ਉਹਦੀ ਰੈਨੂਅਲ ਹੋਣੀ ਹੈ, ਮੰਨ ਲਓ ਅਗਲੇ ਸਾਲ ਰੈਨੂਅਲ ਹੋਣੀ ਜਾਂ ਇਸ ਸਾਲ ਰੈਨੂਅਲ ਹੋਣੀ ਹੈ, ਤਾਂ ਇਹ ਜਿਹੜਾ ਫੀਚਰ ਹੈ ਇਹ ਖਤਮ ਹੋ ਸਕਦਾ। ਉਸ ਵੇਲੇ ਜਿਹੜੀ ਜੰਪ ਪੈਣਾ ਦੀ ਕਾਸਟ ਵਿੱਚ ਬਹੁਤ ਜ਼ਿਆਦਾ ਜੰਪ ਪੈਣਾ। 1/3 of BMO's residential mortgages now have an amortization period stretching more than 30 years, up from 0 1 year ago. TD ਦੇ ਕੋਲ 27% ਪੋਰਟਫੋਲੀਓ ਜਿਹੜਾ ਉਹਦੀ ਐਮੋਰਟਾਈਜੇਸ਼ਨ ਜਿਹੜੀ ਹੈ 35 ਸਾਲ ਤੋਂ ਵੀ ਉੱਤੇ ਹੈਗੀ ਹੈ। ਠੀਕ ਹੈ, ਜਿਹੜੇ ਮੌਰਗੇਜ ਕੰਟਰੈਕਟਸ will revert to the original amortization schedule at the next term renewal. So ਇਹ renewal ਤੱਕ ਹੀ ਜਿਹੜੀ ਹੈ ਇਹ ਤੁਹਾਨੂੰ ਉਹਨਾਂ ਨੇ ਛੂਟ ਦਿੱਤੀ ਹੈ। ਜਦੋਂ ਨਿਊ ਹੁੰਦੇ ਸਾਰੀ ਤੁਹਾਡੀਆਂ ਪੇਮੈਂਟਾਂ ਵੱਧ ਜਾਣੀਆਂ, ਜੇ ਇੰਟਰਸਟ ਰੇਟ ਨਾ ਘਟੇ ਉਦੋਂ ਤੱਕ, ਜਿਹਦਾ ਕੋਈ ਚਾਂਸ ਹਾਲੇ ਨਹੀਂ ਲੱਗਦਾ। ਬੈਂਕ ਆਫ ਕੈਨੇਡਾ ਨੇ ਕਲੀਅਰਲੀ ਕਹਿ ਦਿੱਤਾ ਸੀਗਾ ਕਿ ਬਈ ਇਹ ਰੇਟ ਹਾਲੇ ਨਹੀਂ ਘਟਣੇ, ਤੇ ਤੁਸੀਂ ਇਸ ਕਰਕੇ ਇਹਦੇ ਤੇ ਕੋਈ ਗੈਸ ਵਰਕ ਵੀ ਨਾ ਕਰੋ। And don't play dummy to the real news. Remember, the news is real. The rates are going to stay for longer term. ਜਿਹੜੀ ਫਿਕਸਡ ਰੇਟ ਹੈਗੇ ਆ ਉਹਨਾਂ ਦੀ ਕਹਾਣੀ ਟੋਟਲੀ ਡਿਫਰੈਂਟ ਹੈ। ਪਰ HELOC, ਕ੍ਰੈਡਿਟ ਕਾਰਡ, ਤੁਹਾਡੇ ਵੇਰੀਏਬਲ ਮੌਰਗੇਜਿਸ, ਇਹਨਾਂ ਦੀ ਸਟੋਰੀ ਜਿਹੜੀ ਹੈ ਜਿਹੜੀ ਪਾਲਿਸੀ ਰੇਟ ਦੇ ਨਾਲ ਜੁੜੀ ਹੋਈ। ਜਿਉਂ ਪਾਲਿਸੀ ਰੇਟ ਚੇਂਜ ਹੁੰਦਾ ਤਿਉਂ ਇਹਨਾਂ ਦੇ ਜਿਹੜੀ ਰੇਟਸ ਹੈਗੇ ਚੇਂਜ ਹੁੰਦੇ ਜਾਂਦੇ। ਸੋ ਹੁਣ ਜਿਹੜੀ ਦੂਸਰੀ ਅੱਖ ਲੱਗੀ ਆ ਬੈਂਕ ਆਫ ਕੈਨੇਡਾ ਦੀ, ਉਹ ਕਹਿੰਦੇ ਦੇ ਆਰ ਇਨਵੈਸਟੀਗੇਟਿੰਗ, ਬੈਂਕ ਆਫ ਕੈਨੇਡਾ ਇਜ਼ ਇਨਵੈਸਟੀਗੇਟਿੰਗ ਏ ਗਰੋਇੰਗ ਟ੍ਰੈਂਡ ਆਫ ਬੋਰੋਅਰਸ ਸਟ੍ਰੈਚਿੰਗ देयर mortgage amortization period amid persistently high interest rates and ongoing inflationary pressure. ਸੋ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਔਨ ਫਾਈਨੈਂਸ ਦੇ ਵਿੱਚ ਜਿਹੜੇ ਬੈਂਕ ਆਫ ਕੈਨੇਡਾ ਦੇ ਸੀਨੀਅਰ ਡਿਪਟੀ ਗਵਰਨਰ ਕੈਰੋਲਿਨ ਰੋਜਰ ਨੇ ਜੀ, ਉਹਨਾਂ ਨੂੰ ਮਿਸਟਰ ਐਡਮ ਚੈਂਬਰ ਜਿਹੜੇ ਕਿ MP ਨੇ, ਕੰਜ਼ਰਵੇਟਿਵ MP ਨੇ, ਉਹਨਾਂ ਨੇ ਪੁੱਛਿਆ ਕਿ ਇਫ she is concerned that as much as a quarter, means 25% ਹੈਗੇ ਆ, of some lenders mortgage portfolios have amortization period well beyond 40 years. ਵੈਸੇ officially available ਨਹੀਂ ਗਾ, ਪਰ ਬੈਂਕਾਂ ਨੇ ਕੀਤਾ, ਉਹ ਡਰਦੇ ਆ ਕਿ ਜੇ ਨਹੀਂ ਕੀਤਾ ਤੇ ਲੋਕਾਂ ਨੇ ਕਿਸ਼ਤਾਂ ਜਿਹੜੀਆਂ ਨੇ ਟੁੱਟਣੀਆਂ ਸ਼ੁਰੂ ਹੋ ਜਾਣੀਆਂ। ਲੀਗੈਲਿਟੀ ਦੇ ਵਿੱਚ ਵੀ ਬੜੀ ਕਾਸਟ ਪੈਂਦੀ ਹੈ, ਲੀਗੈਲਿਟੀ ਵੀ ਸਸਤੀਆਂ ਨਹੀਂ ਹੁੰਦੀਆਂ, ਪਰ ਉਹ ਕਾਸਟ ਪੇ ਕੌਣ ਕਰਦਾ? ਆਪਾਂ, ਹੋਰ ਤੇ ਕੋਈ ਨਹੀਂ ਪੇ ਕਰਦਾ। ਉਹਨਾਂ ਨੇ ਜੋ ਵੀ ਚੱਪੂ ਲਾਣਾ ਸਾਨੂੰ ਲਾਣਾ। ਸੋ ਰੋਜਰ ਨੇ ਕਮੇਟੀ ਨੂੰ ਦੱਸਿਆ ਕਿ ਦ ਬੈਂਕ ਆਫ ਕੈਨੇਡਾ ਨੇ ਇਹੀ ਸਵਾਲ ਜਿਹੜੇ ਕਈ ਬੈਂਕਾਂ ਨੂੰ, ਉਹਨਾਂ ਦੇ ਨਾਮ ਤੇ ਨਹੀਂ ਦਿੱਤੇ ਉਹਨਾਂ ਨੇ, ਪਰ ਕਈ ਬੈਂਕਾਂ ਨੂੰ ਪੁੱਛਿਆ ਪਿਛਲੇ ਹਫਤੇ, ਤੇ ਜਿਹੜੇ ਲੈਂਡਰਸ ਹੈਗੇ ਆ ਉਹ ਵੀ ਕੰਸਰਨਡ ਹੈਗੇ ਆ ਅਬਾਊਟ ਦਾ ਐਵਰ ਗਰੋਇੰਗ ਐਮੋਰਟਾਈਜੇਸ਼ਨ ਪੀਰੀਅਡ। ਯਾਰ ਇਹ ਵੀ ਹੁਣ ਇੱਕ ਕਹਿੰਦੇ ਆ ਕਤੀੜ ਫਸੀ ਹੋਈ ਹੈ, ਦੋਨੇ ਪਾਸੇ ਕੰਮ ਉਲਝਿਆ ਹੋਇਆ ਕਿ ਲੈਂਡਰ ਨੂੰ ਡਰ ਹੈ ਕਿ ਡਿਫਾਲਟ ਰੇਟ ਨਾ ਵੱਜੇ, ਬੋਰਰ ਨੂੰ ਇਹ ਡਰ ਹੈ ਕਿ ਕਿਸ਼ਤ ਨਾ ਵੱਜੇ, ਤੇ ਭਾਈ ਥੋੜ੍ਹਾ ਜਿਹਾ ਖਰਚਿਆਂ 'ਤੇ ਕੰਟਰੋਲ ਕਰ ਲਓ। ਜਿਹੜੀ ਆਪਾਂ ਫਜ਼ੂਲ ਦੀਆਂ ਚੀਜ਼ਾਂ ਬਾਏ ਕਰਦੇ ਹਾਂ ਉਹਨਾਂ ਨੂੰ ਥੋੜ੍ਹਾ ਜਿਹਾ ਨੱਥ ਪਾ ਲਓ, ਕਿਉਂਕਿ ਜੇ ਤੁਹਾਡਾ ਇਹ ਪ੍ਰਿਵਿਲੇਜ ਜਿਹੜਾ ਕਿ ਲੌਂਗਰ ਐਮੋਰਟਾਈਜੇਸ਼ਨ ਹੈ ਖਤਮ ਹੋ ਗਿਆ ਤੇ ਯਕੀਨ ਮੰਨਿਓ ਮੁਸ਼ਕਿਲ ਬੜੀ ਆਉਣੀ ਆ। ਜਿਹੜੀਆਂ ਚੀਜ਼ਾਂ ਤੁਸੀਂ ਖਰੀਦ ਲਈਆਂ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ ਲੱਭਣੀ। ਇਸ ਕਰਕੇ ਇੰਪੋਰਟੈਂਟ ਹੈ ਕਿ ਸਟੇ ਵੈਲ ਵਿਦਨ ਯੋਰ ਮੀਨਸ ਐਂਡ ਬਜਟ ਇਟ। ਬਜਟ ਇਜ਼ ਵੈਰੀ ਇੰਪੋਰਟੈਂਟ। ਜਿਹੜੇ ਘਰ ਬਜਟਿੰਗ ਕਰਦੇ ਆ ਉਹਨਾਂ ਜਿਹੜਾ ਉਹਨਾਂ ਦਾ ਕਲਿਆਣ ਬੜਾ ਚੰਗਾ ਹੁੰਦਾ। ਸੋ ਉਹ ਕਹਿੰਦੀ ਹੈ, ਰੋਜਰ ਨੇ ਇਹ ਕਿਹਾ ਕਿ ਆਈ ਥਿੰਕ ਦ ਬੈਂਕਸ ਆਰ acutely aware that mortgages that are not getting paid down
that are not getting amortization down is not a sustainable situation over the long term. ਜਿਹੜੀਆਂ ਮੋਰਗੇਜਾਂ ਪੇ ਨਹੀਂ ਕੀਤੀਆਂ ਜਾ ਰਹੀਆਂ, ਜਿਹੜੀਆਂ ਮੋਰਗੇਜਾਂ ਦੀ ਜਿਹੜੀ ਐਮੋਰਟੇਸ਼ਨ ਨਹੀਂ ਘਟਾਈ ਜਾ ਰਹੀ, ਉਹਨਾਂ ਦੀ ਜਿਹੜੀ ਹੈ ਲੌਂਗ ਟਰਮ ਸਿਚੁਏਸ਼ਨ ਜਿਹੜੀ ਹੈ ਡੇਂਜਰਸ ਹੋ ਸਕਦੀ ਹੈ, ਇਸ ਸਸਟੇਨੇਬਲ ਨਹੀਂ ਗੀ। But as we understand it, they are working closely with those borrowers. So major lenders ਜਿਵੇਂ RBC ਹੈ, BMO ਹੈ, CIBC ਹੈ, they are seeing sharply higher percentage of their mortgage portfolios with amortization period upward of 30 years. So ਇਹ ਜਿਹੜੇ ਬੈਂਕ ਹੈਗੇ ਆ, ਇਹਨਾਂ ਕਿਸੇ ਦੇ ਵੀ amortization ਅਕਤੂਬਰ 2021 ਤੋਂ ਪਹਿਲਾਂ ਨਹੀਂ ਸੀ ਹੁੰਦੀ 30 ਸਾਲ ਤੋਂ ਉੱਪਰ, ਠੀਕ ਹੈ। ਹੁਣ ਪਹਿਲੀ ਵਾਰੀ ਇਹ ਹੋ ਰਿਹਾ। ਚੌਥੇ ਕੁਆਰਟਰ ਦੇ ਦੌਰਾਨ ਤਕਰੀਬਨ 30% ਜਿਹੜਾ ਮੋਰਗੇਜ ਪੋਰਟਫੋਲੀਓ ਹੈਗਾ, ਉਹਨਾਂ ਦੇ ਐਮੋਰਟੇਸ਼ਨ 30 ਸਾਲ ਤੋਂ ਉੱਪਰ ਚਲੀ ਗਈ। ਜਿਹੜੇ ਰੋਜਰ ਐਂਡ ਬੈਂਕ ਆਫ ਕੈਨੇਡਾ ਗਵਰਨਰ ਟਿਫ ਮੈਕਲਮ ਜਿਹੜੇ ਹੈਗੇ ਆ, ਉਹ ਸਟੈਂਡਿੰਗ ਕਮੇਟੀ ਔਨ ਫਾਈਨੈਂਸ ਦੇ ਸਾਹਮਣੇ ਪੇਸ਼ ਹੋਏ 18 ਅਪ੍ਰੈਲ ਨੂੰ, ਐਕਸਪਲੇਨ ਕਰਨ ਵਾਸਤੇ ਕਿ ਬੈਂਕ ਦੀ ਲੇਟੈਸਟ ਮੂਵ ਕੀ ਹੈਗੀ ਆ ਟੂ ਟੈਂਪਰ ਇਨਫਲੇਸ਼ਨ। ਮੈਕਲਮ struck an optimistic tone about the rate of inflation, which has now slowed down to 4.3% as of March from about 8% at its 2022 peak. ਚੰਗਾ ਦਬਕਾ ਸਾਨੂੰ ਲਾਇਆ ਜੀ, ਸਾਨੂੰ ਖੁੱਡੇ 'ਚ ਵੜ ਕੇ ਰੱਖਿਆ ਕਿ ਅਸੀਂ ਇਹਨਾਂ ਨੂੰ ਹੁਣ ਰੇਟਾਂ ਨੂੰ ਇੱਥੇ ਦੇਖ ਰਹੇ, ਇਨਫਲੇਸ਼ਨ ਘਟਣੀ ਚਾਹੀਦੀ ਹੈ। ਇਹਦੇ ਲਈ ਸਿਰਫ ਬੈਂਕ ਆਫ ਕੈਨੇਡਾ ਜ਼ਿੰਮੇਵਾਰ ਨਹੀਂ ਗਾ, ਅਸੀਂ ਸਾਰੇ ਵੀ ਜ਼ਿੰਮੇਵਾਰ ਹਾਂ। ਸਾਡੀ ਐਕਸਪੈਕਟੇਸ਼ਨ ਕੀ ਹੈਗੀ ਹੈ ਇਨਫਲੇਸ਼ਨ ਦੇ ਬਾਰੇ, ਉਹ ਵੀ ਮਾਇਨੇ ਰੱਖਦੀ ਹੈ ਕਿ ਕਿੱਧਰ ਨੂੰ ਜਾਣਾ। ਮੈਕਲਮ ਸਾਹਿਬ ਨੇ ਕਿਹਾ ਕਿ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਕਹਿੰਦੇ ਜੀ ਜ਼ਿਆਦਾਤਰ ਲੋਕੀ ਜਿਹੜੇ ਆ would consider bank's current economic projection for 2023 to be the so-called soft landing cited by economists over the last year, a period of very weak economic growth instead of the retraction that signifies the beginning of a recession. तो कहते जी ये जी सॉफ्ट लैंडिंग हो रही है, ये रिसैशन की स्टार्ट नहीं हो रही। तो ये शायद इसे का नतीजा है कि बैंक ने बड़ा चंगे टाइम के उत्ते ये एक्शन लिते है तो उन्होंने सूत करने की कोशिश की है। ਜਿਹੜੇ ਬੋਰੋਵਰ ਮੋਰਗੇਜ ਰਿਨਿਊ ਕਰਨਗੇ ਇਸ ਸਾਲ, ਉਹਨਾਂ ਨੂੰ ਥੋੜਾ ਜਿਹਾ ਜਿਹੜਾ ਝਟਕਾ ਜ਼ਰੂਰ ਪੈਣਾ। ਜ਼ੋਰ का झटका जोर से लगे वाली गल वो नहीं है। ਜਿਹੜਾ 4.5% इंटरस्ट रेट ਦੇ ਉੱਤੇ ਜਿਹੜਾ ਰਿਸਪੌਂਸ ਹੈ depends largely on borrower's financial situation, and the Bank of Canada ਦੀ ਜਿਹੜੀ ਆਪਣੀ ਰਿਸਰਚ ਹੈਗੀ ਹੈ ਉਹ ਇਹ ਸੁਜੈਸਟ ਕਰਦੀ ਹੈ ਕਿ ਜਿਹੜੇ ਗਰੀਬ ਤਬਕਾ ਹੈਗਾ ਉਹਨਾਂ ਨੂੰ ਜ਼ਿਆਦਾ ਟਾਈਮ ਲੱਗ ਸਕਦਾ ਆਪਣੀ ਮੌਰਗੇਜ ਪੇ ਕਰਨ ਵਾਸਤੇ। ਸੋ ਜਿਨ੍ਹਾਂ ਦੇ ਕੋਲ ਜ਼ਿਆਦਾ ਰਿਸੋਰਸਿਸ ਨਹੀਂ ਹੈਗੇ, ਠੀਕ ਹੈ, ਦੇ ਕੁਡ ਪੇ ਆਫ। ਔਰ ਜਿਨ੍ਹਾਂ ਦੇ ਕੋਲ ਜ਼ਿਆਦਾ ਰਿਸੋਰਸਿਸ ਹੈਗੇ ਆ, ਮਾਫ ਕਰਨਾ, ਜਿਨ੍ਹਾਂ ਦੇ ਕੋਲ ਜ਼ਿਆਦਾ ਰਿਸੋਰਸਿਸ ਹੈਗੇ ਆ ਉਹ ਆਪਣੀ ਮੌਰਗੇਜ ਜਿਹੜੀ ਹੈ, ਜਿਹੜਾ ਉਹਦਾ ਆਊਟਸਟੈਂਡਿੰਗ ਬੈਲੈਂਸ ਹੈਗਾ, ਉਹਨੂੰ ਕਹਿੰਦੇ ਆ ਕਿ ਉਹ ਪ੍ਰਿੰਸੀਪਲ ਜਲਦੀ ਪੇ ਕਰ ਸਕਦੇ ਆ। ਇਹ ਜਿਹੜੀ ਇਹਨਾਂ ਦੀ ਅਪ੍ਰੈਲ ਦੀ ਮੋਨਿਟਰੀ ਪਾਲਿਸੀ ਰਿਪੋਰਟ ਦੇ ਵਿੱਚ ਦਰਜ ਕੀਤਾ ਗਿਆ। ਫਾਈਨੈਂਸ਼ੀਅਲੀ ਕੰਸਟ੍ਰੇਨਡ ਹਾਊਸਹੋਲਡਸ ਜਿਨ੍ਹਾਂ ਕੋਲ ਰਿਸੋਰਸਿਸ ਘੱਟ ਹੈਗੇ ਆ, they may scale back on voluntary repayments of principal or extend the amortization period of their mortgage when they renew, क्योंकि 20% ਦੇ ਉੱਤੇ 30 ਸਾਲ ਦੀ ਤਾਂ ਮਿਲਦੀ ਹੈ ਮੌਰਗੇਜ ਐਮੋਰਟਾਈਜੇਸ਼ਨ, ਉਨੀ ਕੁ ਤਾਂ ਆਪਾਂ ਲੈ ਸਕਦੇ ਹਾਂ। ਹੁਣ ਇਹ ਜਿਹੜੇ ਰੈਨੇਬਲ ਦੇ ਬਾਅਦ ਇਹ 30 ਸਾਲ ਤੋਂ ਉੱਪਰ ਜਾਣਗੇ ਕਿ ਨਹੀਂ ਜਾਣਗੇ, ਫਿਲਹਾਲ ਤੇ ਨਹੀਂ ਲੱਗਦਾ। ਕੀ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜਾ ਟ੍ਰੈਂਡ ਆ ਇਹ ਰੁਕ ਸਕਦਾ? ਹਾਲੇ ਨਹੀਂ ਲੱਗਦਾ ਕਿ ਇਹ ਰੁਕ ਸਕਦਾ, ਕਿਉਂਕਿ ਬੈਂਕਾਂ ਨੂੰ ਵੀ ਪਤਾ, ਬੈਂਕ ਆਫ ਕੈਨੇਡਾ ਨੂੰ ਵੀ ਪਤਾ, OSFI ਨੂੰ ਵੀ ਪਤਾ ਕਿ ਇਹ ਰੇਟ ਐਮੋਰਟਾਈਜੇਸ਼ਨ ਪੀਰੀਅਡ ਜੇ ਰਾਈਟ ਵੇ ਰਿਡਿਊਸ ਕਰ ਦਿੱਤਾ, ਪੇਮੈਂਟਾਂ ਵੱਧ ਗਈਆਂ, ਡਿਫਾਲਟ ਰੇਟ ਜਿਹੜਾ ਉਹ ਵੱਧ ਸਕਦਾ। ਹਾਲੇ ਤਾਂ ਬੜਾ ਮੈਨੇਜੇਬਲ ਆ, ਬਿਲਕੁਲ ਕੰਟਰੋਲ 'ਚ ਆ, ਪਰ ਯੂ ਨੈਵਰ ਨੋ, ਰਾਈਟ। ਆਪਾਂ ਇੱਕ ਐਜੂਕੇਟਡ ਗੈਸ ਲਗਾ ਕੇ ਚੱਲ ਸਕਦੇ ਹਾਂ, ਸਾਨੂੰ ਇਹਦੇ ਤੋਂ ਉੱਪਰ ਤੇ ਕੁਝ ਚੀਜ਼ ਦਾ ਪਤਾ ਨਹੀਂ ਗਾ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਸਾਨੂੰ ਕਾਲ ਕਰਨ ਲਈ
647 956 10 20 647 815 18 ਤੇ ਤੁਸੀਂ ਕਦੇ ਵੀ ਟੱਲੀ ਖੜਕਾ ਸਕਦੇ ਹੋ। ਸੋ ਜਿਹੜੇ ਬੋਰਰ ਹੈਗੇ ਆ ਉਹ ਕਿੱਦਾਂ ਰਿਸਪੌਂਡ ਕਰ ਰਹੇ ਆ ਹਾਇਰ ਰੇਟਸ। ਉਹ ਕਹਿੰਦੇ ਆ borrowers are ditching 5-year fixed rates and variable mortgage for a shorter term rates। ਜਿਹੜੀ ਮੋਨਿਟਰੀ ਪਾਲਿਸੀ ਰਿਪੋਰਟ ਹੈਗੀ ਆ 1 ਤੋਂ 2 ਸਾਲ ਤੇ 3 ਤੋਂ 4 ਸਾਲ ਜਿਹੜੇ ਰੇਟ ਹੈਗੇ ਆ ਉਹ ਅਪ ਸਵਿੰਗ ਤੇ ਜਾ ਰਹੇ, ਮੀਨਸ ਲੋਕੀ ਉਹਨਾਂ ਨੂੰ ਪ੍ਰੈਫਰ ਕਰਦੇ। 2 ਸਾਲ ਦੀ ਜਿਹੜੀ ਫਿਕਸਡ ਰੇਟ ਆ, ਜਿਹੜਾ ਮੈਂ ਡੇਟਾ ਸਟੱਡੀ ਕੀਤਾ ਸੀਗਾ, ਆਈ ਥਿੰਕ ਇਟ ਵਾਜ਼ ਫਰੋਮ ਸਟੈਟਸ ਕੈਨੇਡਾ ਵੈਬਸਾਈਟ, ਉਹਦੇ 'ਚ 58% ਜਿਹੜੇ ਆ ਉਹ ਲੋਕੀ ਜਿਹੜੇ ਆ 2 ਈਅਰ ਟਰਮ ਦੇ ਉੱਤੇ ਜਾ ਰਹੇ ਸੀ, ਤੇ ਉਸ ਤੋਂ ਮੇਰੇ ਖਿਆਲ 34 ਕਿ 35% ਜਿਹੜੇ ਆ ਉਹ 3 ਤੋਂ 4 ਸਾਲ ਦੀ ਟਰਮ ਦੇ ਉੱਤੇ ਜਾ ਰਹੇ ਸੀਗੇ। ਸੋ ਬਾਈ ਕੰਟਰਾਸਟ ਵੇਰੀਏਬਲ ਰੇਟ ਮੋਰਗੇਜਿਸ ਡ੍ਰੌਪਡ ਫਰੋਮ ਅਬਾਊਟ 55% ਜਿਹੜਾ ਇਹਨਾਂ ਦਾ ਸ਼ੇਅਰ ਹੁੰਦਾ ਸੀਗਾ ਆਫ ਦਾ ਐਂਟਾਇਰ ਪੋਰਟਫੋਲੀਓ, ਇਹ ਡਿੱਗ ਕੇ 25% ਤੇ ਆ ਗਏ। ਦੇਖੋ, ਕਦੇ ਵੇਰੀਏਬਲ ਮੋਰਗੇਜ ਲਈ ਲੋਕੀ ਤਰਸਦੇ ਸੀਗੇ, ਉਹਨੂੰ ਵੇਰੀਏਬਲ ਮੋਰਗੇਜ ਨੂੰ ਲੋਕੀ ਥੂ ਕਰਦੇ ਕਿ ਭੱਜ ਜਾ ਇੱਥੋਂ, ਸਾਡੇ ਗਲੇ ਨਾਲ ਕਿਤੇ ਚਿੰਮੜ ਜੀ। ਤੇ ਜਿਹੜੇ ਵੇਰੀਏਬਲ ਰੇਟ ਵਾਲੇ ਫਿਕਸ ਵੀ ਕਰਾ ਸਕਦੇ ਆ। ਜੇ ਤੁਸੀਂ ਕਿਸੇ ਇਹੋ ਜਿਹੀ ਹਾਲਾਤ 'ਚ ਹੈਗੇ ਹੋ, ਤੁਹਾਨੂੰ ਫਾਈਨੈਂਸ਼ੀਅਲ ਕੰਸਟ੍ਰੇਂਟਸ ਹੈਗੇ ਆ, ਤੁਹਾਡੇ ਮਕਾਨ 'ਚ ਐਕੁਇਟੀ ਅਵੇਲੇਬਲ ਆ, ਤੁਸੀਂ ਕੋਈ ਟੈਂਪਰੇਰੀ ਸੋਲੂਸ਼ਨ ਕਰਨਾ ਚਾਹੁੰਦੇ ਹੋ 1 ਸਾਲ ਦਾ ਜਾਂ 2 ਸਾਲ ਦਾ, ਤੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਨੂੰ ਫੰਡਸ ਮੁਹੱਈਆ ਕਰਾ ਸਕਦੇ ਹਾਂ ਤਾਂ ਕਿ ਤੁਸੀਂ ਆਪਣੀ ਜਿਹੜੀ ਵੀ ਸਿਚੁਏਸ਼ਨ ਹੈਗੀ ਆ ਉਹਨੂੰ ਫਿਕਸ ਕਰ ਸਕਦੇ ਹੋ। ਬੜੇ ਜ਼ਿਆਦਾ ਬੋਰਰਸ ਹੈਗੇ ਆ ਜਿਹੜੇ ਜਿਨ੍ਹਾਂ ਨੂੰ ਮੈਂ ਦੇਖਿਆ ਸੁਣਿਆ ਕਿ ਉਹਨਾਂ ਦੀ ਜਿਹੜੀ ਫਸਟ ਮੋਰਗੇਜ ਆ ਬੜੇ ਚੰਗੇ ਰੇਟ ਤੇ ਚੱਲ ਰਹੀ ਹੈ। ਠੀਕ ਹੈ ਜੀ, ਫਿਕਸ ਰੇਟ ਉਹਨੇ ਲਿਆ, ਬੜੇ ਚੰਗੇ ਰੇਟ ਤੇ ਚੱਲ ਰਹੀ ਹੈ, ਤੇ ਉਹ ਪਰ ਟਰਮ ਹਲੇ ਰਹਿੰਦੀਆਂ ਨੇ 2-3 ਸਾਲ। ਦੂਸਰੇ ਪਾਸੇ ਕੀ ਹੋਇਆ ਕਿ ਉਹਨਾਂ ਦੀ ਕ੍ਰੈਡਿਟ ਹਿਸਟਰੀ ਜਿਹੜੀ ਹੈ ਇਨ ਦਾ ਮੀਨਵਾਈਲ ਖਰਾਬ ਹੋਣੀ ਸ਼ੁਰੂ ਹੋ ਗਈ। ਜੌਬ ਨਹੀਂ ਹੈਗੇ, ਵਰਕ ਆਵਰ ਘੱਟ ਮਿਲ ਰਹੇ ਆ, ਕੋਈ ਪਰਸਨਲ ਫਾਈਨੈਂਸ਼ੀਅਲ ਸਿਚੁਏਸ਼ਨ ਖੜੀ ਹੋ ਗਈ ਆ, ਠੀਕ ਹੈ, ਉਹਨਾਂ ਕ੍ਰੈਡਿਟ ਡਾਊਨ ਹੁੰਦਾ ਜਾ ਰਿਹਾ। ਤੇ ਜਦੋਂ ਅਗਲੇ ਟਰਮ ਦੇ ਉੱਤੇ ਰੀਨਿਊਵਲ ਹੋਣਾ ਹੈ ਤਾਂ ਜੇ ਬੈਂਕ ਨੇ ਕਾਗਜ਼ ਪੱਤਰ ਮੰਗ ਲਏ ਤਾਂ ਹੋ ਸਕਦਾ ਬੈਂਕ ਜ਼ਿਆਦਾ ਰੇਟ ਉੱਪਰ ਚੱਕ ਦੇਵੇ ਜਾਂ ਉਹਨਾਂ ਨੂੰ ਮਨਾ ਕਰ ਦੇ। ਇਹੋ ਜਿਹੇ ਲੋਕਾਂ ਨੂੰ ਜਿਹੜਾ ਅਸੀਂ ਕਹਿੰਦੇ ਆ ਕਿ ਸਾਨੂੰ ਰੀਚ ਆਊਟ ਕਰੋ, ਅਸੀਂ ਤੁਹਾਨੂੰ ਇੱਕ ਸੋਲੂਸ਼ਨ ਪ੍ਰੋਵਾਈਡ ਕਰਕੇ ਦੇਵਾਂਗੇ। ਉਸ ਸੋਲੂਸ਼ਨ ਦੇ ਤਹਿਤ ਤੁਸੀਂ ਆਪਣੇ ਜਿਹੜੇ ਸਾਰੇ ਇਸ਼ੂਜ਼ ਹੈਗੇ ਆ ਉਹਨਾਂ ਨੂੰ ਤੁਸੀਂ ਹੱਲ ਕਰ ਸਕਦੇ ਹੋ। ਕ੍ਰੈਡਿਟ ਫਿਕਸ ਕਰਨਾ, ਕ੍ਰੈਡਿਟ ਫਿਕਸ ਕਰੋ। ਜੇ ਤੁਹਾਡੇ ਕ੍ਰੈਡਿਟ ਕਾਰਡਸ ਭਰੇ ਹੋਏ ਆ ਉਹਨਾਂ ਨੂੰ ਪੇ ਆਊਟ ਕਰੋ। ਉਸ ਤੋਂ ਬਾਅਦ ਕੰਨਾਂ ਨੂੰ ਹੱਥ ਲਾਓ ਕਿ ਭਾਈ ਮੈਂ ਇਹ ਕੰਮ ਨਹੀਂ ਕਰਨਾ, ਠੀਕ ਹੈ, ਤੇ ਆਪਣਾ ਜਿਹੜਾ ਟੋਟਲ ਕ੍ਰੈਡਿਟ ਹੈਗਾ ਤੁਹਾਡਾ ਯੂਟਿਲਾਈਜੇਸ਼ਨ ਉਹਨੂੰ 30 ਤੋਂ 35% ਥੱਲੇ ਕਰ ਲਓ, ਠੀਕ ਹੈ। ਤੇ ਸਾਲ ਦੇ ਅੰਦਰ ਅੰਦਰ ਤੁਸੀਂ ਇਹ ਸੋਚਣਾ ਹੈ ਕਿ ਅਸੀਂ ਜਿਹੜੇ ਇਹ ਪੈਸੇ ਕਰਜ਼ੇ ਤੇ ਲਿੱਤੇ ਆ, ਕੋਈ ਪ੍ਰਾਈਵੇਟ ਫੰਡਿੰਗ ਹੈ ਜਾਂ ਬੀ ਲੈਂਡਰ ਦੀ ਰੀਫਾਈਨੈਂਸਿੰਗ ਹੈਗੀ ਆ, ਇਹਨੂੰ ਅਸੀਂ ਸਾਲ ਬਾਅਦ ਪੇ ਆਊਟ ਕਰਨਾ ਹੈ। ਤੇ ਉਹਦੇ ਲਈ ਜਿਹੜੇ ਹੈ ਤੁਹਾਨੂੰ ਬ੍ਰੇਕ ਡਾਊਨ ਕਰਨਾ ਪਊਗਾ ਕਿ ਮੈਂ ਆਪਣੀ ਇਨਕਮ ਇਸ ਸਾਲ ਦੌਰਾਨ ਵਧਾਉਣੀ ਹੈ, ਠੀਕ ਹੈ, ਤੇ ਮੈਂ ਆਪਣੇ ਜਿਹੜੇ ਖਰਚੇ ਆ ਉਹਨਾਂ ਨੂੰ ਸੀਮਤ ਕਰਨਾ। ਕ੍ਰੈਡਿਟ ਕਾਰਡ ਦੀ ਲਿਮਿਟ ਜਿਹੜੀ ਹੈ ਮੈਂ 35% ਜਾਂ 30% ਉੱਪਰ ਜਾਣ ਨਹੀਂ ਦੇਣੀ। ਜੇ ਇਹ ਕਰੋਗੇ ਤਾਂ ਤੁਸੀਂ ਪ੍ਰਾਈਵੇਟ ਫੰਡ ਲੈ ਸਕਦੇ ਹੋ ਤਾਂ ਤੁਸੀਂ ਏ ਲੈਂਡਰ ਕੋਲ ਜਾ ਸਕਦੇ ਹੋ, ਮਾਫ ਕਰਨਾ, ਤਾਂ ਤੁਸੀਂ ਏ ਲੈਂਡਰ ਕੋਲ ਜਾ ਸਕਦੇ ਹੋ। ਜਿਹੜੀਆਂ ਪ੍ਰਾਈਵੇਟ ਮੋਰਗੇਜਸ ਨੇ ਦੇ ਕਮ ਐਟ ਏ ਵੈਰੀ ਹੈਵੀ ਪ੍ਰਾਈਸ, ਪਰ ਉਹ ਚੰਗੀਆਂ ਇਸ ਲਈ ਨੇ ਕਿ ਪੇਪਰ ਵਰਕ ਬੜਾ ਘੱਟ ਚਾਹੀਦਾ, ਅਪਰੂਵਲ ਟਾਈਮ ਬੜਾ ਘੱਟ ਚਾਹੀਦਾ, ਠੀਕ ਹੈ। ਜੇ ਤੁਸੀਂ 2 ਦਿਨਾਂ 'ਚ ਕਲੋਜ਼ਿੰਗ ਕਰਨੀ ਆ, ਫਸ ਗਏ ਹੋ, ਤੁਹਾਨੂੰ ਕਿਸੇ ਏ ਲੈਂਡਰ ਨੇ ਮੇਰੀ ਸੋਚ ਅਨੁਸਾਰ ਤੁਹਾਨੂੰ ਨਹੀਂ ਫੰਡ ਦੇਣੇ। ਪਰ ਪ੍ਰਾਈਵੇਟ ਲੈਂਡਰ ਬੈਠੇ ਆ ਜਿਹੜੇ ਤੁਹਾਡੀ 48 ਆਵਰ ਦੇ ਅੰਦਰ ਅੰਦਰ ਤੁਹਾਡੀ ਮੋਰਗੇਜ ਅਪਰੂਵ ਵੀ ਕਰ ਸਕਦੇ ਆ, ਫੰਡ ਡਿਸਬਰਸ ਵੀ ਕਰ ਸਕਦੇ ਆ। ਮੋਸਟ ਆਫ ਦਾ ਟਾਈਮ 5 ਡੇਜ਼ ਦੇ ਨੀਡ, ਠੀਕ ਹੈ। ਕਈ ਵਾਰੀ ਅਸੀਂ ਐਕਸਟੈਂਸ਼ਨ ਲੈ ਲੈਂਦੇ ਹਾਂ ਸਾਡੇ ਐਗਰੀਮੈਂਟ ਆਫ ਪਰਚੇਜ਼ ਐਂਡ ਸੇਲ ਦੀ ਅਮੈਂਡਮੈਂਟ ਕਰਕੇ। ਪਰ ਜਿਹੜੀ ਗੱਲ ਹੈ ਕਿ ਜਦੋਂ ਹਾਲਾਤ ਵਿਗੜਦੇ ਆ ਤਾਂ ਕਈ ਲੈਂਡਰ ਜਿਹੜੇ ਆ ਉਹ ਤੁਹਾਡੀ ਮਦਦ ਕਰਨ ਨੂੰ ਤਿਆਰ ਹੈ, ਪਰ ਉਹਨਾਂ ਦੇ ਰੇਟ ਜਿਹੜੇ ਆ ਉਹ ਜ਼ਿਆਦਾ, ਠੀਕ ਹੈ। ਹੁਣ ਬੜੇ ਲੋਕੀ ਕਹਿੰਦੇ ਆ ਜੀ ਇਹ ਤੇ ਮਤਲਬ ਖੂਨ ਪੀਣ ਵਾਲੀ ਗੱਲ ਆ। ਭਾਈ ਤੁਹਾਡੀ ਸੋਚ ਅਨੁਸਾਰ ਤੁਸੀਂ ਬਿਲਕੁਲ ਠੀਕ ਹੋ, ਪਰ ਜਿਹੜਾ ਪ੍ਰਾਈਵੇਟ ਲੈਂਡਰ ਆ ਉਹਦੀ ਸੋਚ ਅਨੁਸਾਰ ਜੇ ਤੁਸੀਂ ਸੋਚੋਗੇ ਤਾਂ ਤੁਸੀਂ ਫੇਰ ਵੀ ਸੋਚੋਗੇ ਯਾਰ ਉਹ ਬੰਦੇ ਵੀ ਠੀਕ ਆ, ਕਿਉਂਕਿ ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਨਹੀਂ। ਦੇ ਆਰ ਕੈਰਿੰਗ ਮੋਰ ਰਿਸਕ ਦੈਨ ਕਨਵੈਨਸ਼ਨਲ ਲੈਂਡਰ
क्योंकि जो ए लैंडर हैगे आ इन्हां दी मॉर्गेज जिहड़ी है इंश्योर्ड आ। जे तुसीं 5% ते डाउन पेमेंट ते लित्ती है या 10% पाया, इन्हां दी मॉर्गेज इंश्योर्ड आ। पर एक प्राइवेट लैंडर दी मॉर्गेज इंश्योर्ड नहीं, तो दे सैल्फ इंश्योर्ड। जे तुसीं कदे अपनी मॉर्गेज स्टेटमेंट चैक करके देखो तुहानूं पता लगूगा कि जो तुसीं 5% अपना डाउन पेमेंट कीती सीगी, जे बैंक ने तुहानूं मान लो 5% रेट दिता, अजकल के हिसाब नाल 4.5 दिता फॉर एग्जाम्पल, ठीक है, तुहाडे उत्ते 4.1% CMSE दी इंश्योरेंस भी चिमड़ी आ। वो दिखदी इसलिए नहीं क्योंकि मॉर्गेज ब्लेंड हो जाती है। इत्थे प्राइवेट लैंडर जिहड़े आ वो अपफ्रंट तुहानूं चार्ज करदे आ, ठीक है। कई लैंडर जिहड़े आ प्राइवेट वो कैपिटलाइज कर दिंदे आ कि चल ठीक है भी मेरी लैंडिंग फीस इन्नी हैगी आ, असीं इहनूं तूं साडे तो 1 ਲੱਖ डॉलर लिया, 5% साडी लैंडिंग फी हैगी आ, ते साल दे बाद सानूं ये 5% जिहड़ा 1 ਲੱਖ दे उपर ऐड करके सानूं दे दी। इंस्टेड ऑफ पेइंग बैक $100,000 यू आर प्रोबेबली पेइंग $105,000, $5,000 उन्होंने उपर होर चेप देना, ठीक है। लोग कहते लै यार ये किदां हो गया, वो भाई वो भी कमाई करने लिए बैठे आ, वो किहड़ा इत्थे दान दक्षिणा देने लिए बैठे आ। तो प्राइवेट लैंडर जिहड़े आ वो भी देनदार आ अगे अपने इन्वैसटर दे। तो प्राइवेट लैंडिंग जिहड़ी है कई सूरत हाल दे विच बहुत ही वधिया सोल्यूशन प्रोवाइड करदी है। इस करके जे तुसीं इहो जी सिचुएशन 'च बैठे हो जिथे कि तुहाडे घर 'च एक्विटी हैगी है, क्योंकि मोस्टली प्राइवेट लैंडर जिहड़े अजकल वो 75% तो उपर फंडिंग नहीं करते, उन्होंने भी अपने रिस्क कवर करके चलना। 75% ओवरऑल जिहड़े 80% 90% तो जाणगे, कोई प्राइवेट लैंडर हो सकते हैं, पर इट टेक्स अ लॉट ऑफ एनालिसिस कि तुसीं किदां दे बंदे हो। तो मैनू कॉल कर लिओ 6473332273 ਦੇ ਉੱਤੇ इस सिनेरियो ਨੂੰ डिस्कस करने ਲਈ। सारी जिहड़ी गलबात तुहाडे नाल कीती जाऊगी वो 100% कॉन्फिडेंशियल होगी। जे तुसीं कहोगे जी मेरे स्पाउस ਨੂੰ भी नहीं दसना, ਅਸੀਂ स्पाउस ਨੂੰ भी नहीं दसांगे, ठीक है। जिद्दां तुहानूं ठीक लगे, वी आर हेयर टू मेनटेन योर कॉन्फिडेंशियलिटी 100%, ठीक है। तुहाडी इन्फॉर्मेशन सवा लैंडर्स दे या दफ्तर दे विच किसी होर नाल शेयर नहीं की जाती, क्योंकि साडा दफ्तर दा इंटरनल मसला एंड एवरीवन इज़ equally responsible to maintain your private information confidential। तो तुहानूं कोई फिक्र करने की जरूरत नहीं, तुसीं बिल्कुल निश्चित होकर मेरे नाल गलबात कर सकते हो 6473332273 ਦੇ ਉੱਤੇ। मैं ये इसलिए कह रहा कि एक रियल सिनेरियो है जिथे लोकां दी जिहड़ी है बैंड वजी पई है, एंड लेट्स एक्नॉलेज इट, लेट्स फेस आवर फियर। द फियर इज़ रियल, क्योंकि जे एमोटेशन चेंज होंदी है यकीन मन्नियो बड़े लोगों की जिहड़ी है कि बंदी बनी जानी। तो जिहड़ियां वेरीएबल मॉर्गेज हैगियां ने 55% तो कट के वो आ गई जी 25% दे उत्ते, ठीक है। अजकल की गल करते हैं, जिहड़ा प्राइस आउटलुक फॉर कैनेडा हाउसिंग मार्केट आ वो रिकवर अखर यूज़ करते हैं, मैं उन्होंने टर्न अराउंड यूज़ करदा। लास्ट ईयर दियां बेशक सेलां नेशन वाइड घट गई, ठीक है, दैट इज़ ओके, पर जिहड़ी है रिकवरी जिहड़ी हैगी है टर्न अराउंड हैगी आ जारी है। मिसिसागा दे विच एक लिस्टिंग दे उत्ते परसों 14 ऑफर्स आए, 14 ऑफर्स, एंड माई फोन वाज रिंगिंग एवरी अदर सेकंड। कैन यू बिलीव इट? हुण तुसीं इहनूं रिकवरी कहोगे कि टर्न अराउंड कहोगे? मैं उहदा तुहाडे नाल प्राइस भी शेयर करूँगा कि किन्ने च लगी सी ते किन्ने च विकी है, इफ इट हैज़ बीन अपडेटेड नाउ। तो जिहड़ा बैंक ऑफ कैनेडा एक्सपैक्ट करदा है कि हाउस प्राइस ग्रोथ टू रिमेन सबड्यूड फॉर द फर्स्ट हाफ ऑफ 2023। फर्स्ट हाफ ते आपां आ ही गए हैं, विद एक्टिविटी पिकिंग अप लेट इन द लेटर हाफ ऑफ द ईयर। जिहड़े गवर्नर साहब है मैकलम साहब, उन्होंने ये भी पॉइंट आउट किया कि कैनेडा दी लॉन्ग स्टैंडिंग लैक ऑफ रोबस्ट हाउसिंग सप्लाई एंड द पेन ऑफ हाई इंटरेस्ट रेट is the reason for price decline. Yes, that's true. However, जिहड़ी सीनियर डिप्टी गवर्नर है रॉजर्स, उन्होंने कहा कि लैक ऑफ सप्लाई इज़ द मोस्ट इम्पोर्टेंट फैक्टर इन हाउसिंग प्राइजेज
more broadly, one the bank has pointed out for a long time. So ਭਾਈ ਜੇ ਮਕਾਨ ਹੋਣਗੇ ਤਾਂ ਹੀ ਪ੍ਰਾਈਸ ਜਿਹੜੇ ਆ ਉਹ ਸਟੇਬਲ ਹੋਣਗੇ। ਸੋ ਇੱਕ ਦੋ ਮਕਾਨ ਆ ਰਹੇ ਆ, ਜੇ ਤੁਸੀਂ ਆਪਣੀ ਇੱਕ ਕਹਿੰਦੇ ਆ ਕਿ ਲੋਲੀਪੌਪ ਲੈਣੀ ਹੈ ਤੇ ਲੋਲੀਪੌਪ ਇੱਕ ਹੈ ਤੇ ਬਾਹਰ 25 ਹੈ, ਕੋਈ ਉਸ ਲੋਲੀਪੌਪ ਨੂੰ $50 ਤੇ ਵੀ ਖਰੀਦ ਲਏਗਾ। ਸੋ we do need to deal with the housing supply। ਸੋ ਜੇ ਤੁਸੀਂ ਮਕਾਨ ਵੇਚ ਰਹੇ ਹੋ, ਸੋਚ ਰਹੇ ਹੋ, ਤੇ ਭਾਈ ਇਹ ਟਾਈਮ ਆ ਉਹਨੂੰ ਕੈਪੀਟਲਾਈਜ਼ ਕਰਨ ਦਾ। ਇਹਨੂੰ ਇਹ ਨਾ ਸੋਚੋ ਕਿ ਯਾਰ ਪਤਾ ਨਹੀਂ ਕੀ ਹੋਣਾ। ਠੀਕ ਆ, ਇਹ ਹਫਤੇ 'ਚ ਨਹੀਂ ਵਿਕਿਆ, ਮਹੀਨੇ 'ਚ ਵਿਕ ਜਾਊਗਾ, ਪਰ ਵਿਕੂਗਾ ਚੰਗੇ ਪ੍ਰਾਈਸ ਦੇ ਉੱਤੇ। ਤੁਸੀਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹਦੇ ਤੇ ਗੱਲਬਾਤ ਕਰ ਸਕਦੇ ਹੋ। ਮੈਨੂੰ ਤੁਸੀਂ ਕਾਲ ਕਰਿਓ 647-424-0358 647 424 0358। ਜੇ ਤੁਹਾਨੂੰ ਦੂਸਰਾ ਨੰਬਰ ਚਾਹੀਦਾ 647 333 2273 ਮੇਰਾ ਦੂਸਰਾ ਫੋਨ ਨੰਬਰ ਹੈ ਜੀ। ਤੁਸੀਂ ਮੈਨੂੰ ਉਸ 'ਤੇ ਵੀ ਜਿਹੜਾ ਟੈਲੀ ਖੜਕਾ ਸਕਦੇ ਹੋ। ਜਿਹੜਾ ਸਾਡਾ ਦੋਨੇ ਨੰਬਰ ਜਿਹੜੇ ਤੁਹਾਡੇ ਸਕਰੀਨ ਦੇ ਉੱਤੇ ਮੈਂ ਪੁਆਇੰਟ ਕਰ ਦਿੱਤੇ ਹੈ। ਸੋ ਫੀਲ ਫਰੀ ਟੂ ਗਿਵ ਮੀ ਅ ਕਾਲ ਐਨੀ ਟਾਈਮ ਯੂ ਥਿੰਕ ਯੂ ਨੀਡ ਸਮ ਆਨਸਰ। ਅਸੀਂ ਤੁਹਾਡੇ ਨਾਲ ਇੱਕ ਬ੍ਰੇਕ ਲੈਣ ਤੋਂ ਬਾਅਦ ਡਿਸਕਸ ਕਰਾਂਗੇ ਜਿਹੜਾ RBC ਨੇ ਪ੍ਰੂਫ ਪੁਆਇੰਟ ਦੀ ਗੱਲ ਕੀਤੀ ਆ ਕਿ ਇਹ ਜਿਹੜਾ ਵੀਕ ਕੈਨੇਡੀਅਨ ਡਾਲਰ ਹੈਗਾ ਇਸ ਵਕਤ ਹੋਇਆ, will this fire up inflation? So stay tuned. I will be back very soon. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents? If not, this is the time to call Kamaljeet Bhola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Cheema. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Cheema, 647-333-2273.
Better call Paul and get moving. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RE TV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. 647-333-2273. PC24 RE TV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ ਕਿ ਕਿੱਦਾਂ ਇਹ ਸੋਚ ਰਹੇ ਹੈ ਬੈਂਕ ਆਫ ਕੈਨੇਡਾ। ਸੋਚ ਨਹੀਂ ਰਹੇ, ਉਹਨਾਂ ਨੇ ਜਿਹੜੀ ਆ ਆਪਣੀ ਅੱਖ ਕੱਢੀ ਹੋਈ ਹੈ ਜਿਹੜੀਆਂ ਲੌਂਗਰ ਐਮੋਰਟਾਈਜੇਸ਼ਨ ਦੇ ਉੱਤੇ ਹੈ। ਸ਼ਾਇਦ ਇਹ ਵੀ ਇੱਕ ਬੜਾ ਵੱਡਾ ਇਸ਼ੂ ਬਣ ਸਕਦਾ ਹੈ ਲੇਟਰ ਔਨ, ਜੇ ਬੈਂਕਾਂ ਨੇ ਕੋਈ ਆਰਡਰ ਕਰ ਦਿੱਤਾ ਜਾਂ OSFI ਨੇ ਫੈਡਰਲ ਇੰਸਟੀਟਿਊਸ਼ਨ ਨੂੰ ਕੁਝ ਕਹਿ ਦਿੱਤਾ ਤੇ ਹੋ ਸਕਦਾ ਉਹਨਾਂ ਨੂੰ ਇਹ ਰੋਲ ਅਪ ਵੀ ਕਰਨਾ ਪੈ ਜਾਵੇ। So let's hope it doesn't happen and we still can keep it easy. Otherwise ਮੁਸ਼ਕਿਲ ਜਿਹੜੀ ਹੈ ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਆ ਜਾਣੀ ਹੈ। ਸੋ ਅਸੀਂ ਤੁਹਾਡੇ ਨਾਲ ਜਿਹੜੀਆਂ ਗੱਲਾਂ ਕਰਦੇ ਹਾਂ ਉਹਦੇ 'ਚ ਇੰਨਾ ਕੁ ਸਾਡਾ ਦਾਰਮੋਦਾਰ ਹੈਗਾ ਕਿ ਤੁਹਾਨੂੰ ਅਸੀਂ ਰਾਈਟ ਇਨਫੋਰਮੇਸ਼ਨ ਮੁਹੱਈਆ ਕਰਾ ਸਕੀਏ ਕਿ ਇਸ ਵਕਤ ਜਿਹੜੀ ਹਾਊਸਿੰਗ ਮਾਰਕੀਟ ਹੈ ਉਹ ਕਿੱਧਰ ਨੂੰ ਜਾ ਰਹੀ ਹੈ। ਹਾਊਸਿੰਗ ਮਾਰਕੀਟ ਦੇ ਵਿੱਚ ਅਸੀਂ ਜ਼ਿਆਦਾਤਰ ਤੁਹਾਡੇ ਨਾਲ ਦੋ ਕੁ ਏਰੀਆ ਡਿਸਕਸ ਕਰਦੇ ਹਾਂ। ਇੱਕ ਤੇ ਅਸੀਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿਚਨ ਐਂਡ ਵਾਟਰਲੂ ਦਾ ਏਰੀਆ, ਉਹਦੀ ਅਸੀਂ ਬਾਰ-ਬਾਰ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰਦੇ ਰਹਿੰਦੇ ਹਾਂ। ਇੱਕ ਅਸੀਂ ਕਰਦੇ ਹਾਂ ਤੁਹਾਡੇ ਨਾਲ ਮੋਸਟਲੀ ਪੀਲ ਦਾ ਏਰੀਆ। ਇਸ ਤੋਂ ਇਲਾਵਾ ਜੇ ਤੁਸੀਂ ਸਾਡੇ ਨਾਲ ਕਿਸੇ ਹੋਰ ਏਰੀਆ ਬਾਰੇ ਜਾਣਕਾਰੀ ਲੈਣੀ ਚਾਹੋ ਉਹ ਲੈ ਸਕਦੇ ਹੋ। ਪਰ ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਡਿਟੇਲਾਂ ਉੱਤੇ ਜਾਈਏ ਕਿ ਪੀਲ ਰੀਜਨ ਦੇ ਵਿੱਚ ਪਿਛਲੇ ਕੁਝ ਦਿਨਾਂ 'ਚ ਕੀ ਹੋਇਆ ਜਾਂ ਕਿਚਨ ਔਰ ਵਾਟਰਲੂ 'ਚ ਕੀ ਹੋਇਆ, ਅਸੀਂ ਤੁਹਾਡੇ ਲਈ ਜਿਹੜੀ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗੇ ਕਿ ਜਿਹੜਾ RBC ਨੇ ਪ੍ਰੂਫ ਪੁਆਇੰਟ ਦੀ ਗੱਲ ਕੀਤੀ ਆ, ਉਹ ਕਹਿੰਦੇ ਆ ਕਿ ਕੀ ਕਮਜ਼ੋਰ ਕੈਨੇਡੀਅਨ ਡਾਲਰ ਇਨਫਲੇਸ਼ਨ ਨੂੰ ਹਵਾ ਦੇਵੇਗਾ। ਠੀਕ ਹੈ ਨਾ ਜੀ, ਇਹੀ ਗੱਲ ਹੋ ਗਈ ਨਾ ਜੀ। ਪੰਜਾਬੀ ਤਰਜਮਾ ਕਰੀਏ, ਵਿਲ ਵੀਕ ਕੈਨੇਡੀਅਨ ਡਾਲਰ ਫਾਇਰ ਅਪ ਇਨਫਲੇਸ਼ਨ। So a lower Canadian dollar, especially against the greenback, has sparked fears that import prices will rise. ਜਦੋਂ import cost ਵਧਣੀ ਹੈ ਤੇ ਉਹਦੇ ਨਾਲ ਫਰਕ ਕਿੱਥੇ ਪੈਣਾ, ਸਮਝੇ ਨਾ ਸਿਆਣੇ ਹੋ। ਲਾਈਟਿੰਗ ਅਪ ਇਨਫਲੇਸ਼ਨ। ਸੋ ਜਿਹੜਾ ਗ੍ਰੀਨਬੈਕ ਹੈਗਾ US ਡਾਲਰ ਹੈ, ਜਿਹੜਾ ਸਾਡਾ ਹੈਗਾ ਉਹ ਕੈਨੇਡੀਅਨ ਡਾਲਰ ਹੈ। ਠੀਕ ਹੈ, ਤੇ ਇਹਨਾਂ ਜਿਹੜਾ ਡਿਫਰੈਂਸ ਵਧਿਆ ਹੋਇਆ ਉਹਦੇ ਨਾਲ ਜਿਹੜੀ ਇੰਪੋਰਟ ਕਾਸਟ ਜਿਹੜੀ ਆ ਉਹ ਵਧੀ ਆ ਤੇ ਇਹਦਾ ਮਤਲਬ ਹੈ ਕਿ ਇਟ ਵਿਲ ਰਾਈਜ਼, ਇਟ ਇਜ਼ ਲਾਈਟਿੰਗ ਅਪ the inflation just as it is finally settling down. ਇਨਫਲੇਸ਼ਨ ਘਟਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਦੂਸਰੇ ਪਾਸੇ ਆ ਜਿਹੜਾ ਪਟਾਕਾ ਪੈ ਰਿਹਾ ਲੋਅਰ ਡਾਲਰ ਦਾ, ਇਹਦਾ ਕੀ ਹਿਸਾਬ ਕਿਤਾਬ ਹੋਇਆ। ਠੀਕ ਹੈ, ਉਹਦੇ 'ਚ ਉਹ ਕਹਿੰਦੇ ਆ ਕਿ ਜਿਹੜਾ ਕੈਨੇਡੀਅਨ ਡਾਲਰ ਆ ਇਸ ਵਕਤ ਸੌਫਟੈਸਟ ਆ, ਲਾਈਕ ਇਟ ਹੈਜ਼ ਬੀਨ ਆਲਮੋਸਟ 3 years ਸੌਫਟੈਸਟ ਆ। ਕਹਿੰਦੇ ਆ 2022 ਦੇ ਦੌਰਾਨ ਥਰੂ 2022 ਜਿਹੜੀ ਇਨਫਲੇਸ਼ਨ ਦੀ ਅਨਸਰਟਨਟੀ ਸੀਗੀ, ਜਿਹੜੀ ਵਧੀ ਹੋਈ ਸੀਗੀ, ਰਾਈਜ਼ਿੰਗ ਅਨਸਰਟਨਟੀ ਅਬਾਊਟ ਇਨਫਲੇਸ਼ਨ, ਇਕਨੋਮਿਕ ਗਰੋਥ ਐਂਡ ਵਾਰ ਇਨ ਯੂਕਰੇਨ send the greenback soaring. ਠੀਕ ਹੈ ਜੀ,
Meantime, the gap between key policy rates in Canada and US widened. ਤੁਹਾਨੂੰ ਯਾਦ ਹੋਣਾ ਕਿ US ਹਾਲੇ ਵੀ ਉੱਪਰ ਨੂੰ ਆਪਣਾ ਪਾਲਿਸੀ ਰੇਟ ਖਿੱਚ ਰਿਹਾ, ਤੇ ਜਦ ਕਿ ਸਾਡੇ ਜਿਹੜੇ ਇੱਧਰਲੇ ਪਾਸੇ ਹੈ ਇਹਨਾਂ ਨੇ ਕਿਹਾ ਕਿ ਨਹੀਂ ਅਸੀਂ ਇਸ ਵਕਤ ਹਾਲਟ ਲਗਾਉਣਾ। ਤੇ ਇਹ ਜਿਹੜਾ ਗੈਪ ਹੋਇਆ ਪਾਲਿਸੀ ਰੇਟ ਦੇ ਵਿੱਚ, ਇਹਨੇ ਜਦੋਂ ਵਧਿਆ ਤੇ ਉਧਰਲੇ ਪਾਸੇ ਬੈਂਕ ਆਫ ਕੈਨੇਡਾ ਨੇ ਅਨਾਉਂਸ ਕੀਤਾ ਕੰਡੀਸ਼ਨਲ ਪਾਸ। ਇਹ ਵੀ ਉਹਦਾ ਇੱਕ ਜਿਹੜਾ ਕਾਰਨ ਹੈਗਾ ਕਿ ਸਾਡਾ ਡਾਲਰ ਜਿਹੜਾ ਵੀਕ ਹੋ ਗਿਆ, ਤੇ ਵੀਕਰ ਕੈਨੇਡੀਅਨ ਡਾਲਰ ਮੀਨਸ ਹਾਇਰ ਇੰਪੋਰਟ ਕਾਸਟ, ਕਿਉਂਕਿ ਸਾਡਾ ਸਮਾਨ ਜਿਹੜਾ ਸਾਡੇ ਕਜ਼ਨ ਕੋਲੋਂ ਆਉਂਦਾ। ਠੀਕ ਹੈ ਜੀ, ਕਜ਼ਨ ਤਾਂ ਅਸੀਂ ਕਹਿ ਲੈਂਦੇ ਹਾਂ, ਵੈਸੇ ਤਾਂ ਆਪਣੇ ਨੂੰ ਸਾਰਿਆਂ ਦਾ ਮਾਈ ਬਾਪ ਸਮਝਦਾ, ਪਰ ਚਲੋ ਕਜ਼ਨ ਬੜਾ ਰਿਸਪੈਕਟਫੁਲ ਵਰਡ ਆ ਕਿ ਅਸੀਂ ਕਹਿੰਦੇ ਸਾਡਾ ਕਾਊਂਟਰ ਪਾਰਟ ਹੈ, ਕਜ਼ਨ ਹੈਗਾ। ਠੀਕ ਹੈ, ਸੋ ਇਹਦੇ ਕਰਕੇ ਦੋ ਗੱਲਾਂ ਹੋਈਆਂ। ਇੱਕ ਤਾਂ ਇਹ ਹੈ ਕਿ ਰਾਈਜ਼ਿੰਗ ਅਨਸਰਟਨਟੀ ਅਬਾਊਟ ਇਨਫਲੇਸ਼ਨ ਜਿਹੜੀ ਸਾਰੇ 2022 ਚ ਚੱਲਦੀ ਰਹੀ ਹੈ। ਯੂਕਰੇਨ ਦੀ ਜਿਹੜੀ ਵਾਰ ਆ ਉਹਨੇ ਅਮਰੀਕਨ ਡਾਲਰ ਨੂੰ ਉੱਤੇ ਚੱਕ ਦਿੱਤਾ। ਠੀਕ ਹੈ, ਦੂਸਰੇ ਪਾਸੇ ਪਾਲਿਸੀ ਰੇਟ ਦਾ ਗੈਪ ਆ, ਜਦੋਂ ਕਿ ਫੈਡ ਜਿਹੜੇ ਆ ਉਹ ਆਪਣਾ ਰਾਈਜ਼ਿੰਗ ਸਾਈਕਲ ਹੋਰ ਚੱਲਦਾ ਰਿਹਾ, ਤੇ ਅਸੀਂ ਜਿਹੜਾ ਬੈਂਕ ਆਫ ਕੈਨੇਡਾ ਨੇ ਹਾਲਟ ਕਰ ਦਿੱਤਾ। ਉਹ ਦੂਸਰਾ ਸਿਚੁਏਸ਼ਨ ਹੋ ਗਈ। ਵੀਕਰ ਕੈਨੇਡੀਅਨ ਡਾਲਰ ਜਿਹੜਾ ਹੈਗਾ ਉਹਦਾ ਮਤਲਬ ਹੈ ਕਿ ਬਾਹਰੋਂ ਸਮਾਨ ਖਰੀਦਾਂਗੇ ਤਾਂ ਜ਼ਿਆਦਾ ਪੈਸੇ ਦੇਣੇ ਪੈਣੇ ਆ। ਸੋ ਦੈਟਸ ਫਾਈਨ ਇਨ ਨਾਰਮਲ ਟਾਈਮਸ ਕਹਿੰਦੇ, ਪਰ ਜਦੋਂ ਇਨਫਲੇਸ਼ਨ ਅੱਗੇ ਹਵਾ 'ਚ ਉੱਡ ਰਹੀ ਹੈ, 4.3 ਤੇ ਆ ਗਈ ਹੈ, the concern is that a weaker Canadian dollar ਜਿਹੜਾ could worsen the burden of high prices। ਸਹੀ ਗੱਲ ਹੈ ਜੀ। ਮੈਂ ਹੁਣ ਮੈਨੂੰ ਆਈਟਮ ਨਹੀਂ ਯਾਦ ਆ ਰਹੀ ਕਿਹੜੀ ਮੈਂ, ਹਾਂਜੀ ਉਹ ਇੱਕ ਕੀ ਕਹਿੰਦੇ ਆ ਹਾਰਟ ਸ਼ੇਪ ਦੇ ਕੁਕੀਆਂ ਜਿਹੀਆਂ ਹੁੰਦੀਆਂ ਮਿੱਠੀਆਂ ਜਿਹੀਆਂ, ਪਤਾ ਨਹੀਂ ਕੀ ਉਹਨਾਂ ਨੂੰ ਕਹਿੰਦੇ, ਮੇਰਾ ਨਾਂ ਨਹੀਂ ਯਾਦ ਆ ਰਿਹਾ। ਉਹਨਾਂ ਦਾ ਜਿਹੜਾ ਕਾਸਟਕੋ ਚੋਂ ਉਹ ਤਕਰੀਬਨ ਪਹਿਲਾਂ $5 ਦੇ ਆਸ-ਪਾਸ ਹੁੰਦਾ ਸੀ ਉਹਨਾਂ ਦਾ ਇੱਕ ਕੇਸ ਜਿਹਾ, ਤੇ ਕੱਲ ਮੈਂ ਜਦੋਂ ਕਾਸਟਕੋ ਗਿਆ ਤੇ ਉਹ ਮੈਨੂੰ $11 ਪਲੱਸ HST 1050 ਪਲੱਸ HST ਦੇ ਵਿੱਚ ਪਿਆ, ਐਂਡ ਆਈ ਕੁਡਨਟ ਬਿਲੀਵ ਇਟ। ਆਂਡਿਆਂ ਦੀ ਟਰੇ 30 ਦੀ ਜਿਹੜੀ ਕਿ 2021 ਦੇ ਵਿੱਚ ਹੁੰਦੀ ਸੀ ਕੋਈ $5 ਸਮਥਿੰਗ ਦੀ, ਉਹ ਵੱਧ ਕੇ ਵੀ ਅੱਜ ਕੋਈ 10.5 ਦੇ ਉੱਤੇ ਆਈ ਹੋਈ ਆ। ਇਹ ਜਿਹੜੇ ਪ੍ਰਾਈਜ਼ ਆ ਡਬਲ ਹੋਏ ਆ, ਜਿਹੜੇ ਕਿ ਅਸੀਂ ਮਹਿਸੂਸ ਕਰਨਾ ਵੀ ਚਾਹੀਏ। ਤਾਂ ਸਾਡੇ ਕੋਲ ਲਿਬਰਟੀ ਨਹੀਂ, ਕਿਉਂਕਿ ਤਾਂ ਬੇਸਿਕ ਦੀਆਂ ਚੀਜ਼ਾਂ ਨੇ ਯਾਰ ਘਰਾਂ 'ਚ ਚਾਹੀਦੀਆਂ। ਠੀਕ ਹੈ, ਉਹਨਾਂ ਨੇ ਮਤਲਬ ਹਵਾ ਚੱਕੀ ਹੋਈ ਆ। ਉਹ ਕਿਸ ਕਰਕੇ ਹੈ? ਡਾਲਰ ਡਿਸਪੈਰਿਟੀ ਕਰਕੇ ਹੈ। ਬੜੀਆਂ ਕੰਪਨੀਆਂ ਜਿਹੜੀਆਂ ਹੁਣ ਡਾਲਰ 'ਚ ਹੀ ਗੱਲ ਕਰਦੀਆਂ, ਅਮਰੀਕਨ ਜੋ ਕੈਨੇਡੀਅਨ ਤਾਂ ਗੱਲ ਹੀ ਨਹੀਂ ਕਰਦੀਆਂ। ਠੀਕ ਹੈ ਜੀ, ਜੇ ਤੁਸੀਂ $1200 ਅਮਰੀਕਨ ਡਾਲਰ ਪੇ ਕਰਨੇ ਆ, ਤੁਹਾਡੇ ਬੈਂਕ 'ਚੋਂ $1800-1900 ਕੈਨੇਡੀਅਨ ਸਰਕ ਜਾਂਦੇ। $600 ਦਾ ਫਰਕ ਆ। ਫਿਟੇ ਮੂੰਹ ਜੀ ਸਰਕਾਰ ਦੇ ਜਿਹੜੀ ਇਸ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦੀ। ਸੌਰੀ ਫॉर ਦਿਸ ਆਊਟਬਸਟ। ਸੋ ਇਹ ਕਹਿੰਦੇ ਆ ਕਿ ਇਹਦਾ ਮਤਲਬ ਹੈ ਕਿ ਇਹਦੇ ਨਾਲ ਬੈਂਕ ਆਫ ਕੈਨੇਡਾ ਹੋ ਸਕਦਾ ਹੈ ਕਿ ਆਪਣਾ ਰੇਟ ਹਾਈਕ ਨੂੰ ਰਿਜ਼ਿਊਮ ਕਰ ਲਵੇ। ਅਸੀਂ ਤਾਂ ਇੱਕ ਅੱਧੀ ਛੋਟੀ ਚੀਜ਼ ਦੇਖਦੇ ਹਾਂ ਨਾ ਕਿ ਬੈਂਕ ਆਫ ਕੈਨੇਡਾ ਨੇ ਫਲੈਟ ਰੇਟ ਕਰ ਦਿੱਤਾ, ਨਹੀਂ ਚੇਂਜ ਕੀਤਾ। ਪਰ ਭਾਈ ਜਦੋਂ ਬੈਂਕ ਤੁਹਾਨੂੰ ਇਹ ਕਹਿੰਦਾ ਕਿ ਸਾਡੀ ਜਿਹੜਾ ਹਾਲਟ ਆ ਉਹ ਹੌਕਿਸ਼ ਹਾਲਟ ਆ, ਅਸੀਂ ਮਤਲਬ ਬਾਜ ਵਾਂਗ ਤਿਆਰ ਬੈਠੇ ਆ, ਅਸੀਂ ਅਟੈਕ ਨਹੀਂ ਹਲੇ ਕਰਦੇ, ਪਰ ਅਸੀਂ ਤਿਆਰ ਇੰਨੇ ਕੁ ਬੈਠੇ ਆ ਕਿ ਜੇ ਸਾਨੂੰ ਕੋਈ ਪ੍ਰੇ ਦਿਖਿਆ ਤਾਂ ਅਸੀਂ ਅਟੈਕ ਕਰਨਾ ਹੀ ਕਰਨਾ। ਤੇ ਉਹ ਪ੍ਰੇ ਕੀ ਆ? ਉਹ ਇਨਫਲੇਸ਼ਨ ਆ। ਜਦੋਂ ਇਨਫਲੇਸ਼ਨ ਉੱਠਣੀ ਹੈ ਤਾਂ ਜਿਹੜਾ ਇਹ ਬਾਜ ਬੈਠਾ ਬੈਂਕ ਆਫ ਕੈਨੇਡਾ, ਇਹਨੇ ਨੂੰ ਫੜਨ ਦੀ ਕੋਸ਼ਿਸ਼ ਕਰਨੀ ਹੈ। ਤੇ ਫੜੂਗਾ ਕਿੱਦਾਂ? ਜਦੋਂ ਰੇਟ ਉੱਤੇ ਚੱਕੂਗਾ ਤਾਂ ਹੋਣਾ ਕੀ ਹੈ ਕਿ ਪਾਲਿਸੀ ਰੇਟ ਜਦੋਂ ਚੇਂਜ ਹੋਣਾ ਹੈ ਭਾਈ, ਫਿਰ ਤੁਹਾਨੂੰ ਪਤਾ ਹੀ ਹੈ, ਤੁਸੀਂ ਸਿਆਣੇ ਬੰਦੇ ਹੋ, ਕੀ ਹੋ ਸਕਦਾ ਕਿ ਨਹੀਂ ਹੋ ਸਕਦਾ। ਤੇ ਬੈਂਕ ਆਫ ਕੈਨੇਡਾ ਜਿਹੜਾ ਹੋ ਸਕਦਾ ਕਿ ਵਾਪਸ ਫੈਡਸ ਦੇ ਨਾਲ ਕਿ ਜੀ ਠੀਕ ਹੈ, ਮੈਂ ਤੁਹਾਡੇ ਪਿੱਛੇ ਆ ਰਿਹਾ, ਤੁਸੀਂ ਅੱਗੇ ਚੱਲੋ ਐਂਡ ਮੈਨੂੰ ਦੱਸੋ ਕੀ ਅਸੀਂ ਕਰ ਸਕਦੇ ਹਾਂ। ਤੇ ਜਿਹੜੇ ਕੰਸਰਨ ਹੈਗੇ ਆ ਇਹ ਜਿਹੜੇ ਆ ਇਹ ਬੜੇ ਸੀਰੀਅਸ ਹੈਗੇ ਆ, ਸੋਚਣੇ ਪੈਣੇ ਆ, ਇਹਨੂੰ ਨਜ਼ਰ 'ਚ ਰੱਖ ਕੇ ਤੁਹਾਨੂੰ ਗੱਲ ਕਰਨੀ ਪੈਣੀ ਹੈ। ਜਿਹੜੀ ਡੋਮੈਸਟਿਕ ਸਰਵਿਸ ਹੈਗੀ ਆ, ਇਟਸ ਡੋਮੀਨੇਟਿੰਗ ਮੋਰ ਆਫ ਵਟ ਵੀ ਬਾਏ, ਐਂਡ ਕੈਨੇਡਾ ਇੰਪੋਰਟਿੰਗ ਮੋਰ ਫਰੋਮ ਕੰਟਰੀਜ਼ outside the United States. These currency fluctuations matter less to prices than they once did. ठीक है,
ਹੁਣ ਕਹਿੰਦੇ ਆ दूसरी गल हैगी कि ठीक है डिस्पैरिटी जिहड़ी है ਉਹਦੇ ਨਾਲ रेट ਜਿਹੜੇ ਆ इन्फ्लेशन स्पाइक हो सकती है, but with the domestic service dominating more of what we buy and Canada domestic service ज़्यादा सी buy कर रहे हैं and Canada importing more products from countries other than US, these currency fluctuations matter less to prices than they once did. तो सर्विस इंडस्ट्री जी है वो गर्म हुई है। कहते जी जो ऑर्गेनाइजेशन ऑफ इकोनॉमिक कोऑपरेशन एंड समथिंग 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 OECD एंड डिवेलपमेंट है शायद, तुक्का ना मारा मैं तुहानू सही वर्ड दस देना। वो कहते जी ऑर्गेनाइजेशन फॉर इकोनॉमिक कोऑपरेशन एंड डिवेलपमेंट, इकोनॉमिक कोऑपरेशन एंड डिवेलपमेंट जिन्होंने OECD कहा जाता है, वो एस्टीमेट किया उन्होंने, बड़ी वाहिद एजेंसी है जी, बड़ा सोहना डेटा इकट्ठा करती है कि 80% टोटल गुड्स एंड सर्विस जी कंज्यूम होंगी है स्पेंडिंग फ्रॉम हाउस होल्ड्स गवर्नमेंट एंड नॉन प्रॉफिट इंस्टीट्यूशन इन कैनेडा इज प्रोड्यूस्ड डोमैस्टिकली 80%। अद्धे तो जिहड़ा ज़्यादा जिहड़ा एक्सपेंडिचर है आर ऑन सर्विसेज, things like rent, education and child care that aren't typically traded across borders. Even among physical goods that are more likely to be imported, a big part of the final price tag is tied to domestically produced services, that is the retail, wholesale and transportation services that get products from manufacturing floors to shelf. These are all expenses that won't be directly impacted by currency fluctuation. ਹੁੰਦੇ ਆ ਤਾਂ ਹੋ ਹੀ ਜਾਂਦੇ ਹੋ। ਜਿਹੜੀ ਟਰਾਂਸਪੋਰਟ ਹੈ, ਜਿਹੜੀ ਇੰਡਸਟਰੀ ਹੈਗੀ ਹੈ, ਟਰਾਂਸਪੋਰਟ ਇੰਡਸਟਰੀ ਸਰਵਿਸ ਇੰਡਸਟਰੀ ਹੈ, ਜਿਹੜਾ ਆਦਾਨ ਪ੍ਰਦਾਨ ਕਰਦੀ ਹੈ ਚੀਜ਼ਾਂ ਦਾ, ਇਹਦੀਆਂ ਜਿਹੜੀਆਂ ਕਾਸਟਾਂ ਨੇ ਸਾਡੇ ਡੋਮੈਸਟਿਕ ਨੇ। ਇਸ ਕਰਕੇ ਕਹਿੰਦੇ ਜੀ ਠੀਕ ਆ, ਵਾਈਡਰ ਗੈਪ ਤਾਂ ਇੱਕ ਫੈਕਟਰ ਹੈਗਾ ਹੀ ਹੈਗਾ। ਦੂਸਰੇ ਪਾਸੇ ਜਿਹੜੀ ਇਹ ਸਰਵਿਸ ਜਿਹੜੀਆਂ ਨੇ ਕੈਨੇਡਾ ਵਾਈਡ ਪ੍ਰੋਡਿਊਸ ਕੀਤੀਆਂ ਨੇ, ਮੋਰ ਦੈਨ 80% ਕੰਜ਼ੰਪਸ਼ਨ ਇਹਨਾਂ ਦੀ ਹੈ, ਤੇ ਜਿਹੜਾ ਇਹਨਾਂ ਦਾ ਐਕਸਪੈਂਸ ਕੀਤਾ ਜਾਂਦਾ, ਠੀਕ ਹੈ, ਉਹ ਜਿਹੜਾ ਮੋਸਟਲੀ ਡੋਮੈਸਟਿਕ ਹੈਗਾ। ਫੂਡ ਇਜ਼ ਅ ਗ੍ਰੇਟ ਐਗਜ਼ਾਮਪਲ। ਕਹਿੰਦੇ 2021 ਦੇ ਵਿੱਚ ਕੈਨੇਡੀਅਨ ਹਾਊਸ ਹੋਲਡ ਕੰਜ਼ਿਊਮਡ $105 ਬਿਲੀਅਨ ਵਰਥ ਆਫ ਫੂਡ, 5 billion of which was imported. Some of these items are more sensitive to currency shifts than others. For instance, 81% of fresh fruits, nuts and vegetables, they are shipped from other countries other than US, and price for these items tend to move more quickly than for others. But a significant chunk of food spending, roughly a third of total $105 billion per year, can be traced back to value added from services, and much of that comes back to employees' wages, where exchange rate volatility would have much less impact. So services eat up a big chunk of food spending. Services ਜਿਹੜੀ ਹੈਗੀ ਆ ਉਹਦੇ ਚ transportation service ਜਿਹੜੀ ਹੈ ਇਹਨਾਂ ਨੇ services eat up a big chunk of food spending. Percent share of total final household food consumption in 2019 ਬਾਰੇ ਉਹਨੂੰ ਦੱਸਿਆ ਕਿ ਜੀ ਰਾ ਮਟੀਰੀਅਲ ਜਿਹੜਾ 42% ਯੂਟਿਲਾਈਜ਼ ਕੀਤਾ ਗਿਆ, ਇੰਪੋਰਟਡ ਜਿਹੜਾ ਹੈਗਾ ਉਹ 21% ਆਇਆ, ਹੋਲਸੇਲ ਸਰਵਿਸ ਜਿਹੜੀਆਂ ਨੇ ਉਹ 10% ਰਹੀਆਂ, ਰਿਟੇਲ ਸਰਵਿਸ ਜਿਹੜੀਆਂ 24% ਰਹੀਆਂ, ਤੇ ਟਰਾਂਸਪੋਰਟੇਸ਼ਨ ਸਰਵਿਸ ਜਿਹੜੀਆਂ 3% ਦੇ ਹਿਸਾਬ ਨਾਲ ਰਹੀਆਂ। ਉਹ ਕਹਿੰਦੇ ਆ ਕਿ ਇਹਨਾਂ ਦੇ ਉੱਤੇ ਕਰੰਸੀ ਫਲਕਚੁਏਸ਼ਨ ਜਿਹੜੀ ਹੈ ਉਹ ਐਡਾ ਵੱਡਾ ਅਸਰ ਨਹੀਂ ਕਰਦੀ। ਜਿਹੜੀਆਂ ਐਕਸਚੇਂਜ ਰੇਟ ਸੈਂਸਿਟਿਵ ਫੂਡ ਪ੍ਰੋਡਕਟਸ ਹੈਗੀਆਂ, 1/3 of 100 billion plus annually spent on food in Canada can be traced back to domestic services like shipping and retail. As the US share of imports has fallen, Chinese imports have steadily risen, and the Canadian dollar is stronger against the yuan. Very good. The bottom line ਇਹ ਕਹਿੰਦੀ ਆ, ਜਿਹੜਾ ਇਹਨਾਂ ਦਾ ਫਾਈਨਲ ਐਨਾਲਿਸਿਸ ਆ ਉਹ ਇਹ ਕਹਿ ਰਿਹਾ ਕਿ ਭਾਈ ਵੀਕ ਕੈਨੇਡੀਅਨ ਡਾਲਰ ਜਿਹੜਾ वो will not derail inflation trends that are now heading in the right direction, क्योंकि
ਕਿਤੇ ਨਾ ਕਿਤੇ ਉਹ ਜਿਹੜੇ ਇਫੈਕਟਸ ਹੈਗੇ ਆ ਕਾਊਂਟਰ ਹੋ ਰਹੇ ਆ। ਵਾਈਡਰ ਜਿਹੜਾ ਡਾਲਰ ਦਾ ਗੈਪ ਆ ਉਹ ਸਰਵਿਸ ਸੈਕਟਰ ਜਿਹੜਾ ਡੋਮੈਸਟਿਕ ਹੈਗਾ ਉਹਦੇ ਨਾਲ, ਤੇ ਦੂਸਰੀ ਇੰਪੋਰਟ ਦੂਸਰੇ ਕੰਟਰੀਆਂ ਤੋਂ ਜਿੱਥੇ ਅਸੀਂ ਸਟਰੋਂਗ ਹੈਗੇ ਆ ਉਹ ਜਿਹੜੀ ਹੈ ਬੈਟਰ ਚੱਲ ਰਹੀ ਹੈ ਇਸ ਵਕਤ। ਤੇ ਇਸ ਕਰਕੇ ਕਹਿੰਦੇ ਟੇਕ ਇਟ ਈਜ਼ੀ, ਵੀਕ ਕੈਨੇਡੀਅਨ ਡਾਲਰ ਵਿਲ ਨਾਟ derail the inflation trend that are now heading in the right direction in an increasingly service dominant economy. Demand, not currency, will decide where prices will go. Right, so this is all about ਜਿਹੜੀ ਹੈਗੀ ਆ ਇਹ ਰਿਪੋਰਟ ਕੀ ਹੈਗੀ ਆ, ਪ੍ਰੂਫ ਪੁਆਇੰਟ ਕੀ ਹੈਗਾ। ਉਹ ਕਹਿੰਦਾ ਕੈਨੇਡਾ US ਡਾਲਰ ਜਿਹੜਾ ਟ੍ਰੇਡ ਜਿਹੜਾ ਡੋਮੀਨੇਟ ਕਰਦਾ, ਪਰ ਦੂਸਰੀਆਂ ਮਾਰਕੀਟ ਵੀ ਜਿਹੜੀਆਂ ਨੇ ਗਰੋ ਕਰ ਰਹੀਆਂ ਨੇ। that is fantastic. So a demand that will sway domestic inflation. So let's see how these things pan out in the longer term. So we strongly wish every Canadian everywhere to have a house, a roof over their heads, which is really important and a great thing to have. So ਅਸੀਂ ਤੁਹਾਡੇ ਨਾਲ ਜਿਹੜੀ ਹੁਣ ਗੱਲ ਕਰਨੀ ਚਾਹਾਂਗੇ ਉਹ ਕਰਨੀ ਚਾਹਾਂਗੇ ਕਿ ਜਿਹੜਾ ਆਪਣਾ ਮਕਾਨਾਂ ਦੀਆਂ ਕੀਮਤਾਂ ਤੇ ਮਕਾਨਾਂ ਦੇ ਸੇਲ ਦੇ ਟ੍ਰੈਂਡ ਕਿੱਧਰ ਨੂੰ ਜਾ ਰਹੇ ਆ, ਉਹ ਅਸੀਂ ਤੁਹਾਡੇ ਨਾਲ ਫਿਲਹਾਲ ਪੀਲ ਰੀਜਨ ਦੀ ਗੱਲ ਕਰਦੇ ਹਾਂ। ਅਸੀਂ ਸੋਲਡ ਸਟੈਟਿਸਟਿਕ ਦੀ ਗੱਲ ਬਾਅਦ 'ਚ ਕਰਾਂਗੇ। ਪਹਿਲਾਂ ਅਸੀਂ ਤੁਹਾਨੂੰ ਇਹ ਦੱਸਿਆ ਕਿ ਪਿਛਲੇ ਜਿਹੜਾ 2 ਦਿਨ ਹੋਏ ਆ, ਠੀਕ ਹੈ, ਅੱਜ ਦਾ ਦਿਨ ਦੇ ਵਿੱਚ ਨਹੀਂ ਆਉਣਾ ਉਹਨਾਂ 'ਚ, ਪਿਛਲੇ ਜਿਹੜੇ 2 ਦਿਨ ਹੋਏ ਆ ਉਹਦੇ 'ਚ ਕੀ ਪੀਲ ਰੀਜਨ ਦੇ ਵਿੱਚ ਹੋ ਗਿਆ। 129 ਨਵੀਆਂ ਲਿਸਟਿੰਗਾਂ ਜਿਹੜੀਆਂ ਨੇ ਮਾਰਕੀਟ ਦੇ ਵਿੱਚ ਆਈਆਂ ਨੇ। 129 ਮਕਾਨ ਵਿਕਣ ਲਈ ਆਏ ਆ, ਠੀਕ ਹੈ। ਜਿਹੜੇ ਇਸ ਮਹੀਨੇ ਜਿਹੜੇ ਆਪਣੇ ਪਿਛਲੇ 2 ਦਿਨਾਂ ਦੇ ਵਿੱਚ ਕੋਈ 17 ਮਕਾਨਾਂ ਨੇ ਆਪਣੀਆਂ ਕੀਮਤਾਂ ਬਦਲੀਆਂ ਨੇ। ਕੀਮਤਾਂ ਜਿਹੜੀਆਂ ਨੇ ਮੋਸਟਲੀ ਇਹ ਕੁਛ ਦੀਆਂ ਉੱਪਰ ਗਈਆਂ, ਕੁਛ ਦੀਆਂ ਥੱਲੇ ਗਈਆਂ। ਨੰਬਰ ਜਿਹੜਾ ਬੜਾ ਅਜੀਬੋ-ਗਰੀਬ ਹੈ ਜੀ। $1,099,000 ਤੋਂ ਚੇਂਜ ਹੋ ਗਿਆ $1,069,000 ਤੇ ਆਇਆ ਜੀ। $1,299,000 ਤੋਂ ਚੇਂਜ ਹੋ ਗਿਆ $1,399,000, 100,000 ਵਧਾਇਆ ਗਿਆ। 798, 888 ਤੋਂ ਵੱਧ ਕੇ 819 ਤੇ ਚਲਾ ਗਿਆ ਜੀ। 780 ਤੋਂ ਘਟ ਗਿਆ 755 ਤੇ ਆ ਗਿਆ ਜੀ। ਸੋ ਮਿਕਸ ਹੈਗੇ ਆ ਜੀ, ਇਹ ਨਹੀਂ ਕਿਹਾ ਜਾ ਸਾਰੇ ਘਟੇ ਆ। 879 ਤੋਂ ਚੇਂਜ ਹੋ ਗਏ 929 ਕਰ ਦਿੱਤਾ ਗਿਆ। 1.7 ਤੋਂ ਘਟ ਕੇ 1.6 ਤੇ ਆ ਗਿਆ। ਵਾਓ, $1,098,000 ਤੋਂ ਚੇਂਜ ਹੋ ਕੇ 999 ਤੇ ਆ ਗਿਆ, ਠੀਕ ਹੈ ਨਾ ਜੀ। ਤੇ ਇੱਕ ਦਾ ਪ੍ਰਾਈਸ ਸਾਨੂੰ ਪਤਾ ਨਹੀਂ, ਪਹਿਲਾਂ 0 ਸੀਗਾ ਤੇ ਹੁਣ 1,054,000 ਕਰ ਦਿੱਤਾ। ਰੱਬ ਜਾਣੇ ਇਹਦੇ 'ਚ ਕੀ ਹੋਇਆ। ਲੈਟ ਮੀ ਹੈਵ ਏ ਲੁੱਕ ਐਟ ਦਿਸ। ਜੀ 954 ਤੋਂ ਉਹਨਾਂ ਨੇ ਚੇਂਜ ਕਰਕੇ 954 ਉਹਨਾਂ ਨੇ ਚੇਂਜ ਕਰਕੇ ਮਿਲੀਅਨ ਪਲੱਸ ਕਰ ਦਿੱਤਾ, ਵਿਚ ਇਜ਼ ਵੈਰੀ ਗੁੱਡ। ਤੇ ਕਿਉਂਕਿ ਦੇਖੋ ਜੀ ਹਰ ਇੱਕ ਨੂੰ ਅਖਤਿਆਰ ਹੈ ਇਹ ਕਰਨ ਦਾ। ਤੇ ਮੈਨੂੰ ਯਾਦ ਆ ਗਿਆ ਕਿ ਖੈਰ ਮੈਂ ਤੁਹਾਨੂੰ ਬਾਅਦ 'ਚ ਗੱਲ ਕਰਦਾ ਉਹਦੇ ਬਾਰੇ। ਤੇ ਉਸ ਤੋਂ ਬਾਅਦ ਜਿਹੜੀਆਂ ਕੰਡੀਸ਼ਨਲੀ ਸੋਲਡ ਪ੍ਰੋਪਰਟੀਆਂ ਹੋਈਆਂ ਪਿਛਲੇ 2 ਦਿਨਾਂ 'ਚ 41 ਮਕਾਨ ਵਿਕੇ ਇਨ ਦ ਲਾਸਟ 2 ਡੇਜ਼ ਤੇ 117 ਮਕਾਨ ਜਿਹੜੇ ਆ ਉਹਨਾਂ ਦੀਆਂ ਕੰਡੀਸ਼ਨਾਂ ਫਰਮ ਹੋ ਗਈਆਂ ਇਹਨਾਂ 2 ਦਿਨਾਂ ਦੇ ਵਿੱਚ। ਮਤਲਬ ਉਹ ਸਿਰਫ ਹੁਣ ਇਸ ਵਕਤ ਕਲੋਜ਼ਿੰਗ ਦੀ ਵੇਟ ਕਰ ਰਹੇ ਆ ਕਿ ਭਾਈ ਕਲੋਜ਼ਿੰਗ ਕਦੋਂ ਹੋਣੀ ਆ। 36 ਕੁ ਲਿਸਟਿੰਗਾਂ ਜਿਹੜੀਆਂ ਟਰਮੀਨੇਟ ਹੋਈਆਂ, ਪਰ ਇਹਨਾਂ 'ਚ ਬਹੁਤ ਲਿਸਟਿੰਗ ਜਿਹੜੀਆਂ ਵਾਪਸ ਵੀ ਆ ਗਈਆਂ ਹੋਣਗੀਆਂ। ਤੇ 10 ਕੁ ਲਿਸਟਿੰਗਾਂ ਜਿੱਥੇ ਆਪਸ 'ਚ ਪਿਆਰ ਨਹੀਂ ਬਣ ਸਕਿਆ ਏਜੰਟਾਂ ਦਾ ਤੇ ਹੋਮ ਸੈਲਰ ਦਾ, 10 ਕੁ ਲਿਸਟਿੰਗਾਂ ਉਹ ਹਵਾ 'ਚ ਲਟਕ ਰਹੀਆਂ। ਤੇ ਇੱਕ ਨੂੰ ਕਿਸੇ ਨੇ ਕਿਹਾ ਵੀ ਠੀਕ ਹੈ ਯਾਰ ਕੋਈ ਗੱਲ ਨਹੀਂ, ਮਹਿੰਗੀ ਪ੍ਰਾਪਰਟੀ ਆ, ਤੂੰ ਐਂ ਕਰ ਥੋੜ੍ਹਾ ਜਿਹਾ ਸਮਾਂ ਹੋਰ ਲੈ ਲਾ। $2.498 ਮਿਲੀਅਨ ਦੀ ਪ੍ਰਾਪਰਟੀ ਬਰੈਂਪਟਨ ਦੇ ਵਿੱਚ ਹੈਗੀ ਹੈ ਜੀ। ਉਹ ਕਹਿੰਦੇ ਠੀਕ ਹੈ ਮੈਂ ਤੈਨੂੰ ਥੋੜ੍ਹਾ ਜਿਹਾ ਟਾਈਮ ਹੋਰ ਦੇ ਦੇਣਾ, ਪਰ ਇਹਦੇ 'ਚ ਪ੍ਰੋਬਲਮ ਇਹ ਹੈ ਕਿ ਚਲੋ ਆਪਾਂ ਪ੍ਰੋਬਲਮ ਦੀ ਗੱਲ ਹੀ ਨਹੀਂ ਕਰਦੇ। ਆਪਾਂ ਕਾਹਨੂੰ ਉਹ ਗੱਲ ਕਰਨੀ ਹੈ ਜਿਹਦੇ ਨਾਲ ਆਪਾਂ ਕਿਸੇ ਨੂੰ ਡਾਊਨ ਪਲੇ ਕਰੀਏ। ਦੈਟਸ ਆਲ ਫਾਈਨ। ਤੇ ਜਿਹੜੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਸੀਗੇ ਪਿੱਛੇ ਜੇ ਕਿ ਉਹ ਜਿਹੜੀ ਪ੍ਰਾਪਰਟੀ ਦੇ ਉੱਤੇ ਕੋਈ ਮਤਲਬ ਬੜੇ ਜ਼ਿਆਦਾ ਆਫਰ ਆਏ ਸੀਗੇ, ਮੈਂ ਇਸ ਵਕਤ ਉਸ ਪ੍ਰਾਪਰਟੀ ਦਾ ਜ਼ਿਕਰ ਤੁਹਾਡੇ ਨਾਲ ਕਰਨਾ ਚਾਹੂੰਗਾ। ਮੈਨੂੰ ਉਹਦਾ ਐਡਰੈਸ ਲੱਭਣ ਦੀ ਕੋਸ਼ਿਸ਼ ਕਰ ਰਿਹਾ ਕਿ ਕੀ ਉਹ ਐਡਰੈਸ ਸੀਗਾ। ਤੇ ਨੋਟ ਏ ਪ੍ਰੋਬਲਮ, ਆਪਾਂ ਹੁਣੇ ਉਹਦਾ ਐਡਰੈਸ ਜਿਹੜਾ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਦੇ 'ਤੇ ਜਿਹੜੇ 14 ਆਫਰ ਆਏ ਸੀਗੇ ਉਹ
ਕਿੱਦਾਂ ਵਿਕੇ ਆ ਤੇ ਉਹਦੀ ਜਿਹੜੀ ਫਾਈਨਲ ਪ੍ਰਾਈਸ ਗਈ ਹੈ ਉਹ ਕਿੱਥੇ ਗਈ ਹੈ। ਸੋ ਇੱਕ ਸਕਿੰਡ ਮੈਨੂੰ ਦੇ ਦਿਓ ਜੀ, ਆਪਾਂ ਹੁਣੇ ਤੁਹਾਡੇ ਅੱਗੇ ਉਹ ਜਿਹੜਾ ਡਾਟਾ ਰਾਈਟ ਵੇ ਖੋਲ ਕੇ ਰੱਖ ਦੇਣਾ। ਸਿਰਫ ਸਾਨੂੰ ਉਹ ਲਿਸਟਿੰਗ ਜਿਹੜੀ ਆ ਨੰਬਰ ਨਹੀਂ ਯਾਦ ਆ ਰਿਹਾ, ਪਰ ਇਟ ਇਜ਼ ਰੀਅਲੀ ਇੰਟਰਸਟਿੰਗ ਟੂ ਸੀ ਕਿ ਯਾਰ ਇਹ ਕਿੱਦਾਂ ਵਿਕ ਗਈ ਆ। ਐਂਡ ਦੈਟ ਵਾਜ਼ ਸਮਥਿੰਗ ਵੈਰੀ ਫਿਨੋਮਨਲ। ਤੇ ਅਸੀਂ ਜ਼ਰੂਰ ਇਹ ਮਤਲਬ ਖੁਸ਼ੀਆਂ ਸੈਲਰ ਵਾਸਤੇ ਕਿ ਇਹਦੇ ਤੇ ਉਹਨਾਂ ਨੇ ਜੋ ਸੋਚਿਆ ਸੀਗਾ ਉਹਦੇ ਹਿਸਾਬ ਨਾਲ ਹੋ ਗਿਆ ਜੀ। ਹਾਂਜੀ, ਇਹ ਲਿਸਟ ਹੋਈ ਸੀਗੀ ਜੀ 1,188,000 ਦੀ, ਮਤਲਬ 11,88,000 ਦੀ ਇਹ ਪ੍ਰੋਪਰਟੀ ਲਿਸਟ ਹੋਈ ਸੀਗੀ। ਤੇ ਇਹਦਾ ਜਿਹੜਾ ਕਿੱਧਰ ਗਿਆ ਭਾਈ ਹਿਸਾਬ ਕਿਤਾਬ, ਨਾਮ ਹੈ ਜੀ 3233 ਹਕਸਲੀ ਡਰਾਈਵ ਮਿਸਿਸਾਗਾ। ਸੋ ਅਸੀਂ ਉਹਦੀ ਹੀ ਲਿਸਟਿੰਗ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਕਸਲੀ ਜਿਹੜੀ ਹੈਗੀ ਆ ਉਹ ਕਿੰਨੇ ਦੀ ਵਿਕੀ ਤੇ ਉਹ ਕਿੱਦਾਂ ਗਈ। ਹਾਂਜੀ, ਸੋ 3233 ਹਕਸਲੀ ਜਿਹੜੀ ਆ ਉਹ ਵਿਕੀ ਲੱਗੀ ਸੀਗੀ ਜੀ 1,188,000 ਦੀ, 11,88,000 ਦੀ। ਤੇ ਇਹ ਵਿਕੀ ਹੈ ਜੀ 14,40,000 ਦੀ। ਮਤਲਬ ਇਹ ਹੈ ਕਿ ਲਿਸਟਿੰਗ ਪ੍ਰਾਈਸ ਤੋਂ ਕੋਈ 21% ਵੱਧ ਵਿਕੀ ਹੈ। ਦੁਆ ਕਰਦੇ ਹਾਂ ਕਿ ਪ੍ਰੋਪਰਟੀ ਕਲੋਜ਼ ਹੋ ਜਾਵੇ। ਇਹ ਜਿਹੜੀ ਪ੍ਰੋਪਰਟੀ ਹੈ ਜੀ 4+1 ਬੈਡਰੂਮ ਮਿਸਿਸਾਗਾ ਦੇ ਵਿੱਚ ਪ੍ਰੋਪਰਟੀ ਸੀਗੀ, ਐਰਨ ਮਿਲਸ ਦੇ ਏਰੀਆ ਦੇ ਵਿਚਕਾਰ। ਸੋ 121% ਤੇ ਵਿਕੀ ਹੈ ਤੇ ਇਹ ਵਿਕੀ ਵੀ ਜਿਹੜੀ ਹੈ 9 ਦਿਨਾਂ ਦੇ ਵਿੱਚ ਆ। ਠੀਕ ਹੈ ਜੀ, 9 ਦਿਨਾਂ 'ਚ ਵਿਕੀ ਹੈ। 2000 ਤੋਂ 2500 ਸਕੁਅਰ ਫੁੱਟ ਦੀ ਪ੍ਰੋਪਰਟੀ ਸੀਗੀ। ਇਹ ਕੋਈ ਐਡੀ ਵੱਡੀ ਪ੍ਰੋਪਰਟੀ ਵੀ ਨਹੀਂ ਸੀਗੀ। ਠੀਕ ਹੈ ਜੀ, ਰੈਨੋਵੇਟ ਕੀਤੀ ਸੀਗੀ, ਸਾਰਾ ਕੁਝ ਠੀਕ ਸੀਗਾ, ਵੈਕੈਂਟ ਪ੍ਰੋਪਰਟੀ ਸੀਗੀ। ਤੇ ਇਹਨਾਂ ਨੇ ਜਿਹੜੀ ਹੈ ਉਹ 9 ਦਿਨਾਂ ਦੇ ਵਿੱਚ ਚੇਪ ਕੇ ਪਰਾਂ ਮਾਰੀ 14 ਲੱਖ। ਮਤਲਬ ਤਕਰੀਬਨ ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਇਹਦੀ ਓਰੀਜਨਲ ਵੈਲਿਊ ਕਿੰਨੀ ਸੀਗੀ ਤੇ ਇਹ ਕਿੱਦਾਂ ਇਹ ਵਿਕੀ ਹੈ। ਇਹ ਗੱਲਾਂ ਜਿਹੜੀਆਂ ਨੇ ਸਾਨੂੰ ਨਜ਼ਰ ਮਾਰਨੇ ਪੈਣੇ। ਪਰ ਗੱਲ ਇਹ ਹੈ ਕਿ $1,188,000 ਤੋਂ ਵਿਕ ਕੇ $1,440,000 ਇਹ ਵਿਕ ਗਈ, ਵਿਚ ਇਜ਼ ਦਾ ਬਾਟਮ ਲਾਈਨ। 14 ਆਫਰ ਇਹਦੇ ਤੇ ਆਏ ਸੀਗੇ। ਸੋ ਮਾਰਕੀਟ ਜਿਹੜੀ ਹੈ ਡੈਫੀਨੇਟਲੀ ਬੂਮ ਕਰ ਰਹੀ ਹੈ। ਜਿਹੜੇ ਲੋਕੀ ਹਲੇ ਇਹ ਸੋਚ ਰਹੇ ਆ ਕਿ ਵੀ ਨਹੀਂ ਇਹ ਮਾਰਕੀਟ ਹਲੇ ਸਭ ਠੀਕ ਆ, ਇਹ ਡਾਊਨ ਹੋਣੀ ਹੈ, ਤੇ ਮੈਂ ਬੜਾ ਅਫਸੋਸ ਜ਼ਾਹਰ ਕਰਦਾ ਉਹਨਾਂ ਦੀ ਸੋਚ ਉੱਤੇ ਕਿ ਵੀ ਉਹ ਇੱਦਾਂ ਸੋਚਦੇ ਆ। ਪੀਲ ਰੀਜਨ ਦੇ ਵਿੱਚ ਜਿਹੜੇ ਮਕਾਨਾਂ ਦੀਆਂ ਜਿਹੜੀਆਂ ਕੀਮਤਾਂ ਆ ਪਿਛਲੇ ਇੰਨੇ ਕੁ ਦਿਨਾਂ 'ਚ, ਜਿਹੜੇ ਕਿ ਅੱਜ 20 ਤਰੀਕ ਹੋ ਗਈ ਹੈ, 19 ਤਰੀਕ ਤੱਕ ਕੋਈ 843 ਮਕਾਨ ਪੀਲ ਰੀਜਨ 'ਚ ਵਿਕ ਚੁੱਕੇ ਆ, ਜਿਹਦੇ 'ਚ ਕੋਈ 417 ਵਿਕੇ ਆ ਬਰੈਂਪਟਨ ਦੇ, 45 ਵਿਕੇ ਆ ਕੈਲੇਡੋਨ ਦੇ, 381 ਵਿਕੇ ਆ ਮਿਸਿਸਾਗਾ ਦੇ, 1529 ਮਕਾਨ ਹਲੇ ਵੀ ਅਵੇਲੇਬਲ ਨੇ। 1529 ਮਕਾਨ ਹਲੇ ਵੀ ਅਵੇਲੇਬਲ ਨੇ ਜੀ। ਤੇ ਇਸ ਸਾਰੇ ਸਾਲ ਦੇ ਵਿੱਚ ਕੋਈ 3545 ਮਕਾਨ ਵਿਕ ਚੁੱਕੇ ਆ ਪੀਲ ਰੀਜਨ ਦੇ ਵਿੱਚ। So average price ਜਿਹੜਾ of all kind of properties is $1,79,000 in Brampton, $1,464,000 in Caledon, $1,66,000 in Mississauga। ਤੇ ਬਰੈਂਪਟਨ ਦੇ ਵਿੱਚ ਜਿਹੜਾ ਡੀਟੈਲਸਡ ਹੋਮ ਦਾ ਐਵਰੇਜ ਪ੍ਰਾਈਸ ਇਸ ਵਕਤ ਨਿਕਲ ਰਿਹਾ, ਉਹ ਨਿਕਲ ਰਿਹਾ ਕੋਈ 12.5 ਲੱਖ ਦਾ। ਮਿਸਿਸਾਗਾ ਦੇ ਵਿੱਚ ਨਿਕਲ ਰਿਹਾ ਕੋਈ ਤਕਰੀਬਨ 16 ਕੁ ਲੱਖ ਦੇ ਨੇੜੇ ਤੇੜੇ, ਤੇ ਕੈਲੇਡੋਨ ਦੇ ਵਿੱਚ ਨਿਕਲ ਰਿਹਾ ਕਿ 1638 ਦੇ ਆਸ-ਪਾਸ। ਜ਼ਿਆਦਾਤਰ ਸੇਲਾਂ ਕੈਲੇਡੋਨ ਦੇ ਵਿੱਚ 1477 ਦੇ ਆਸ-ਪਾਸ ਹੋਈਆਂ, 1477, ਤੇ ਮਿਸਿਸਾਗਾ ਦੇ ਵਿੱਚ ਵੀ 1442 ਦੇ ਆਸ-ਪਾਸ ਹੋਈਆਂ। 124 ਮਕਾਨ ਵਿਕਿਆ ਜੀ ਮਿਸਿਸਾਗਾ ਦੇ ਵਿੱਚ, ਜਿਹੜਾ ਕਿ ਡੀਟੈਲਸ ਸੀਗਾ। ਠੀਕ ਹੈ, ਇਹ ਤੁਹਾਡੀ ਜਿਹੜੀ ਰਿਪੋਰਟ ਆ ਇਹ ਮਿਸਿਸਾਗਾ ਦੇ ਆਪਣਾ ਸਿਸਟਮ ਤੋਂ ਪੁੱਲ ਕੀਤੀ ਗਈ ਹੈ ਜੀ, ਜਿਹਨੂੰ ਅਸੀਂ ਕਹਿੰਦੇ ਹਾਂ ਜੀ ਟੋਰਾਂਟੋ ਰੀਅਲ ਏਸਟੇਟ ਬੋਰਡ ਦਾ ਜਿਹੜਾ MLS ਸਿਸਟਮ ਹੈ। ਤੇ ਦੂਸਰੇ ਪਾਸੇ ਜਿਹੜੀ ਸਾਡੀ ਦੂਸਰੀ ਰਿਪੋਰਟ ਹਲੇ ਜਿਹੜੀ 800 ਦੀ ਰਿਪੋਰਟ ਜਿਹੜੀ ਹੈ ਇਨਫੋਰਮੇਸ਼ਨ
ਟੈਕਨੋਲੋਜੀ ਸਿਸਟਮਸ ਓਨਟੈਰੀਓ, ਉਹਦੀ ਰਿਪੋਰਟ ਜਿਹੜੀ ਹੈ ਇੰਨੀ ਫ੍ਰੀਕੁਐਂਟ ਨਹੀਂ ਅਪਡੇਟ ਹੁੰਦੀ, ਜਾਂ ਸਾਨੂੰ ਸ਼ਾਇਦ ਅਸੀਂ ਉਸ ਚੀਜ਼ ਨੂੰ ਮਿਸ ਕਰ ਰਹੇ ਹਾਂ ਕਿ ਕਿੱਦਾਂ ਉਹਨੂੰ ਅਸੀਂ ਕਰੰਟ ਡਾਟਾ ਰੀਡ ਕਰ ਲਈਏ, ਕਦੇ ਧਿਆਨ ਨਹੀਂ ਦਿੱਤਾ ਉਹਦੇ 'ਤੇ। ਪਰ ਕੋਸ਼ਿਸ਼ ਕਰਾਂਗੇ ਕਿ ਉਹਦੇ ਬਾਰੇ ਵੀ ਜਾਣਕਾਰੀ ਥੋੜ੍ਹੀ ਜਿਹੀ ਲੈ ਲਈਏ। ਪਰ ਮੈਂ ਤੁਹਾਨੂੰ ਰਿਫਰੈਸ਼ ਕਰਾ ਦਿਆਂ ਕਿ ਜਿਹੜੇ ਆਪਾਂ ਕੋਈ ਮਕਾਨ ਲਈਏ 2000 ਤੋਂ ਲੈ ਕੇ ਜਿੰਨੇ ਵੀ ਸਕੁਏਅਰ ਫੁੱਟ ਉੱਪਰ ਹੈਗੀਆਂ, 3 ਬੈਡਰੂਮ ਦੇ ਨੇ ਜਾਂ 4 ਬੈਡਰੂਮ ਦੇ ਨੇ, ਉਹਨਾਂ ਦਾ ਜਿਹੜਾ ਇਸ ਵਕਤ ਮੀਡੀਅਨ ਪ੍ਰਾਈਸ ਹੈਗਾ ਉਹ 9,43,625 ਦੇ ਆਸ-ਪਾਸ ਹੈ। ਠੀਕ ਹੈ, ਤੇ ਐਵਰੇਜ ਪ੍ਰਾਈਸ ਜਿਹੜਾ ਹੈਗਾ 1,126,000 ਦੇ ਕਰੀਬ ਹੈਗਾ। ਤੇ ਇਹ ਉਹ ਸਾਰੇ ਮਕਾਨ ਨੇ ਜਿਹੜੇ ਜਦੋਂ ਮਰਜ਼ੀ ਬਣੇ ਹੋਣ, ਫਰਕ ਨਹੀਂ ਪੈਂਦਾ। ਪਰ ਜਿਹੜੇ ਮਕਾਨ 2010 ਤੋਂ ਬਾਅਦ ਬਣੇ ਆ, ਉਹਨਾਂ ਦਾ ਜਿਹੜਾ ਐਵਰੇਜ ਪ੍ਰਾਈਸ ਹੈਗਾ ਉਹ 1,155,000 ਤੋਂ ਉੱਪਰ ਹੈ ਜੀ। ਤੇ ਜਿਹੜਾ ਉਹਨਾਂ ਦਾ ਮੀਡੀਅਨ ਪ੍ਰਾਈਸ ਹੈਗਾ ਉਹ 945 ਆ। ਠੀਕ ਹੈ, ਹੁਣ ਆਪਾਂ 3 ਬੈਡਰੂਮ ਜੇ ਕੱਢ ਦਈਏ, ਸਿਰਫ 4 ਬੈਡਰੂਮ ਤੇ ਆ ਜਾਈਏ ਤੇ ਸਕੁਏਅਰ ਫੁੱਟ ਵੀ ਅਸੀਂ ਚਲੋ 2000 ਤੋਂ 2500 ਸਕੁਏਅਰ ਫੁੱਟ ਲੈ ਲਈਏ, ਤਾਂ ਜਿਹੜੀ 150 ਦੇ ਅੰਡਰ ਜਿਹੜਾ ਸਾਰਾ 150 ਹੈ ਉਹਦੇ 'ਚ ਐਵਰੇਜ ਪ੍ਰਾਈਸ ਜਿਹੜਾ 850 ਆ ਰਿਹਾ, ਮੀਡੀਅਨ ਪ੍ਰਾਈਸ ਸੋਰੀ। ਠੀਕ ਹੈ, ਤੇ 850 ਪਿਛਲੇ ਵਾਰੀ ਫਰਵਰੀ 'ਚ 833 ਸੀਗਾ, ਮਾਰਚ 850 ਹੋ ਗਿਆ, 17,000 ਦਾ ਫਰਕ ਆ। ਹੁਣ ਜੇ ਆਪਾਂ ਸਿਰਫ ਗੱਲ ਕਰੀਏ ਵਾਟਰਲੂ ਰੀਜਨ ਦੀ, ਵਾਟਰਲੂ ਰੀਜਨ ਦਾ ਡੇਟਾ ਜਿਹੜਾ ਉਹ ਜਿਹੜਾ ਹੈਗਾ ਇਸ ਵਕਤ, ਉੱਥੇ ਜਿਹੜਾ ਮੀਡੀਅਨ ਪ੍ਰਾਈਸ ਹੈਗਾ 4 ਬੈਡਰੂਮ ਦਾ 2000 ਤੋਂ 25 ਸਕੁਏਅਰ ਫੁੱਟ ਦਾ ਮਕਾਨ ਜਿਹੜਾ 2010 ਤੋਂ ਬਾਅਦ ਬਣਿਆ 1,57,000। ਤੇ ਐਵਰੇਜ ਪ੍ਰਾਈਸ ਜਿਹੜਾ ਉੱਥੇ ਹੈਗਾ ਉਹ ਹੈਗਾ ਜੀ ਇਸ ਵਕਤ 9,98,225। ਇਹਦਾ ਮਤਲਬ ਕੀ ਹੋਇਆ ਕਿ ਮਕਾਨ ਮਹਿੰਗੇ ਵਿਕ ਰਹੇ ਆ, ਡਿਮਾਂਡ ਹੈਗੀ ਆ। ਸੋ ਤੁਹਾਨੂੰ ਕੋਈ ਸਪੈਸੀਫਿਕ ਡੇਟਾ ਚਾਹੀਦਾ ਹੋਏ ਤਾਂ ਤੁਸੀਂ ਮੇਰੇ ਨਾਲ ਡਾਇਰੈਕਟ ਸੰਪਰਕ ਕਰ ਲਿਓ। ਸਾਡੇ ਜਿਹੜੇ ਫੋਨ ਹੈਗੇ ਆ 647 424 0358, 647 333 2273 ਸਾਡੇ ਫੋਨ ਨੰਬਰਸ ਆ। ਗਿਵ ਮੀ ਏ ਕਾਲ if you need any information specific to your shooting। ਤੇ ਜਾਣ ਤੋਂ ਪਹਿਲਾਂ ਮੈਂ ਇਹ ਕਹੂੰਗਾ ਕਿ ਜੇ ਤੁਹਾਡੇ ਜਾਣਕਾਰੀ ਦੇ ਵਿੱਚ ਕੋਈ ਸ਼ਖਸ ਹੈਗਾ ਜਿਹੜਾ ਮਕਾਨ ਖਰੀਦਣਾ ਤੇ ਵੇਚਣਾ ਚਾਹੁੰਦਾ, ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਉਹਨਾਂ ਦਾ ਨਾਮ ਸੁਜੈਸਟ ਕਰੋ। ਅਸੀਂ ਉਹਨਾਂ ਨੂੰ ਤੁਹਾਡੇ ਬਿਹਾਫ ਤੇ ਰੀਚ ਆਊਟ ਕਰਾਂਗੇ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਦਾ ਕੀ ਗੋਲ ਹੈਗਾ ਤੇ ਅਸੀਂ ਕਰ ਸਕਦੇ ਕਿ ਨਹੀਂ ਕਰ ਸਕਦੇ। ਦੂਸਰੇ ਪਾਸੇ ਅਸੀਂ ਜਿਹੜੇ ਸੱਜਣ ਸਾਡੇ ਇਸ ਵਕਤ ਜਿਨ੍ਹਾਂ ਦੇ ਪਰਿਵਾਰਾਂ ਦੇ ਕੁਝ ਜੀ ਅੱਜ ਅਲਵਿਦਾ ਕਹਿ ਗਏ ਆ, ਰੱਬ ਨੂੰ ਚਲੇ ਗਏ ਆ ਉਸ ਪਰਮਾਤਮਾ ਦੇ ਕੋਲ, ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹਾਂ। ਅਸੀਂ ਦੁਆ ਕਰਾਂਗੇ ਕਿ ਜਿਹੜੀ ਰੂਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਹੈ ਆਪਣੇ ਅਕਾਲ ਪੁਰਖ ਪਰਮਾਤਮਾ ਦੇ ਕੋਲ, ਉਹਨੂੰ ਪਰਮਾਤਮਾ ਆਪਣੇ ਚਰਨੀ ਜਗ੍ਹਾ ਦੇਵੇ ਤੇ ਤੁਹਾਨੂੰ ਇਸ ਸਦਮੇ ਤੋਂ ਬਾਹਰ ਨਿਕਲਣ ਦਾ ਬਲ ਬਖਸ਼ੇ। ਆਗਿਆ ਦਿਓ ਜੀ, ਅੱਜ ਅਸੀਂ ਸਾਡਾ ਪ੍ਰੋਗਰਾਮ ਇੱਥੇ ਤੱਕ ਹੀ ਹੈ। ਕੱਲ ਅਸੀਂ ਤੁਹਾਨੂੰ ਫੇਰ ਮਿਲਾਂਗੇ 8:30 ਵਜੇ। ਕੱਲ ਸ਼ੁੱਕਰਵਾਰ ਆ, ਉਮੀਦ ਕਰਦੇ ਹਾਂ ਕਿ ਕੱਲ ਸਾਡੇ ਨਾਲ ਇਮੀਗ੍ਰੇਸ਼ਨ ਤੋਂ ਜੁੜਨਗੇ। ਅੱਜ ਵੀ ਸਾਡੇ ਨਾਲ 2 ਸ਼ਖਸਾਂ ਨੇ ਜੁੜਨਾ ਸੀ, ਪਰ ਉਹਨਾਂ 'ਚੋਂ ਵਕੀਲ ਸਾਹਿਬ ਜਿਹੜੇ ਆ ਉਹ ਕਿਧਰੇ ਬਾਹਰ ਗਏ ਹੋਏ ਆ, ਆਊਟ ਆਫ ਇੰਡੀਆ ਗਏ, ਮਾਲਦੀਵ ਆਈਲੈਂਡ 'ਤੇ ਗਏ ਹੋਏ। ਤੇ ਸਾਡੇ ਦੂਸਰੇ ਦੋਸਤ ਦਾ ਸਾਨੂੰ ਮੈਸੇਜ ਆ ਗਿਆ ਸੀ ਕਿ ਉਹ ਨਹੀਂ ਆ ਸਕਦੇ। ਕੋਈ ਗੱਲ ਨਹੀਂ, ਅਸੀਂ ਹਰ ਇੱਕ ਦੇ ਟਾਈਮ ਦੀ ਕਦਰ ਕਰਦੇ ਹਾਂ, ਅਸੀਂ ਉਹਨਾਂ ਦੀਆਂ ਪ੍ਰੋਬਲਮ ਸਮਝਦੇ ਹਾਂ। ਦੈਟਸ ਫਾਈਨ, ਦੇ ਕੈਨ ਕਮ ਐਨੀ ਟਾਈਮ ਦੇ ਵਾਂਟ। ਜੇ ਤੁਸੀਂ ਆਪਣਾ ਬਿਜ਼ਨਸ ਸਾਡੇ ਪ੍ਰੋਗਰਾਮ 'ਤੇ ਸਾਂਝਾ ਕਰਨਾ ਚਾਹੋ ਤਾਂ ਜੀ ਸਦਕੇ ਆਓ। ਸਾਡਾ ਫੋਨ ਨੰਬਰ ਤੁਹਾਡੇ ਸਾਹਮਣੇ ਹੈ, ਕਾਲ ਕਰ ਲਵੋ। ਅਸੀਂ ਤੁਹਾਨੂੰ ਆਪਣੇ ਪ੍ਰੋਗਰਾਮ ਦੇ ਫੀਚਰ ਕਰਨ ਨੂੰ ਤਿਆਰ ਹਾਂ, ਟੋਟਲੀ ਫ੍ਰੀ। ਆਗਿਆ ਦਿਓ ਜੀ।